कि जेकर कांग्रेस के राज अकाली दल के राज पुरसियां ते कार्रवाई क्यों नहीं हुई जिन्होंने 1 जून 2015 तो लैके 1 अक्टूबर 2015 तक उन्होंने जिन्होंने सरूप चोरी किया उन्होंने भाल टोल नहीं की गंभीरता नहीं लिया जो प्रेशर बनया होया जो धरना लग्या जो पता लग्या कि यह दोबारा इतने गंदा पानी भी सुट सकते हैं इतने डांग सोटा बरतन गए धरना खराब हो होएगा तो इतने पालकी दे सरूप के अंग पे ने जेडे बुरज जवाहर के तो चोरी करके इतने बरगाड़ी पिंड दी गलियां च खिलारे सीगे यह होया भी यह सी भी जिदण पहले दिन गुरु ग्रंथ साहब जी के अंग खिल रहे हैं का पता लग्या तो जिहड़ा बादल दल का लीडर आ उस हल्के का वह जाके कहिंदा भी सानू दिओ जी असीं इहनां दा संस्कार कर दिंदे आ हुण पंथ जां लोकां दी मंग तां इह सीगे कि दोषियां नूं गिरफ्तार करो ये कहिंदे जी असीं संस्कार कर दिंदे आ मतलब सबूत रवेड़ दिंदे आ गोंदवाल साहब भेज के सो जिहड़े दो इल्जाम खटड़े ने लाए ने कि जी इन्हां ने सरूप नेथे च दित्ता होया सी जिहड़े सरूप दे अंग सी उह बड़ी दिल कंबाउण वाला इल्जाम है पिंदर सिंह पंजगराई बार बार यह गल कहिंदा है कि जेकर मैं ये करतूत की हुण तक मेरे ते कार्रवाई क्यों नहीं हुई चलो जे पहला नहीं हुई हुण साबित करो तो मेरा सिर जिहड़ा हैगा वह बेशक भौण तो बख कर दो जेकर मैं ये करतूत की हो जिहड़ा बुरज जवाहर के तो सरूप चोरी होया वह सरूप चोरी करन वाले डेरा प्रेमी पोस्टर लिखण वाले डेरा प्रेमी बरगाड़ी पिंड च गुरु सर मन के भगते भाईके खिलारन वाले अंग डेरा प्रेमी डेरा प्रेमियों को बचाने लई 2015 तो रुपिंदर ते जसविंदर की बलि बादल दल सुखबीर बादल लैण नूं फिरदा जदों पूरी तरह फस चुके आ डेरा प्रेमी ते पुलिस वाले जिन्हां ने उत्थे गोली चलाई हुण बादल दल नूं एक इहो जिहे पुलिस अफसर की लोड़ आ जिहड़ा कुंवर विजय प्रताप के मुकाबले उत्ते गल्लां करे सो डी आई जी खदड़ा साहब पधार गए सो बादल दल दे हितां लई बेअदबी दे विच इह कहण लई कि डेरा प्रेमियां दी गल छड्डो इह जिहड़ियां पंथक धिरां नेगियां जी इह दोषी ने इस गल लई उह कठ दे विच हरप्रीत सिंह ज्ञानी जी ने इहनां नूं सद्दिया सी जिथे बीबी जगीर कौर ने तां कोई कसर ही नहीं छड्डी सो पुलिस वाले डेरा प्रेमी ते बादल दल ये तिने एक धड़े च ने एक धिर च ने जिन्हों के निशाने उत्ते कौन ने वह गुरसिख जिहड़े गुरु ग्रंथ साहिब जी की शान लई लड़दे आ जिहड़े हुक्मनामा लागू करन लई लड़दे आ बादल दल वाले की कहिंदे आ कहिंदे असीं हुण इहनां दा कंधा कर लईए डेरे सरसे वालां नूं असीं इहनां डेरा प्रेमियां नाल असीं तां वरतणा TV84 ते प्रोग्राम खबर दी खबर देख रहे सारे दर्शकां नूं मैं सरजीत सिंह घुमाण फतेह अर्ज करदा जी वाहिगुरू जी का खालसा वाहिगुरू जी की फतेह बादल दल आपदे उसे ट्रैक ते आ गया जिहड़ा 2015 सीगा समुचे सिख जगत दीआं भावनावां दे उल्ट डट के खड़ गया ते जिहड़ी अकाल तख्त साहिब दे जथेदार ज्ञानी हरप्रीत सिंह दी अगवाई हेठ मीटिंग सद्दी गई सी उहदे जिहड़ा प्रतिकर्म होणा होण लगे आ उहदे नाल साफ जाहिर आ कि आउण वाले दिनां दे विच होर भड़थू पऊगा गल भी बड़ी कटड्डी जी कीती आ कि इन्हां ने DIG जिहड़ा रिहा खटड़ा रणवीर सिंह खटड़ा उहनूं सद लिया रणवीर सिंह खटड़ा जिहड़ा है उहदे बारे उहदा इक भरा वा परमजीत सिंह सहौली उह अकाली दल बणाया है उहने इक जिहड़ा उहदा मुंडा हैगा सतबीर सिंह उह जथेदार गुरचरण सिंह टौड़ा दी जिहड़ी गोद लई बेटी है बीबी कुलदीप कौर उहदे खिलाफ चोण भी लड़िया सी ते ਇਹ ਜਿਹੜਾ ਬੰਦਾ ਇਹਨੂੰ ਕਿਸੇ ਵੇਲੇ ਜਥੇਦਾਰ ਟੌੜਾ ਦਾ ਕਾਫੀ ਜ਼ਿਆਦਾ ਨਜ਼ਦੀਕੀ ਵੀ ਸਮਝਿਆ ਜਾਂਦਾ ਰਿਹਾ ਪਰ ਇਸ ਵੇਲੇ ਇਹ ਬਾਦਲ ਦਲ ਨੂੰ ਜਾਣੀ ਕਿ ਉਬਲਾਈਜ਼ ਕਰਨ ਵਿੱਚ ਲੱਗਿਆ ਰਿਹਾ ਜਦੋਂ ਦਾ ਟੌੜਾ ਸਾਹਿਬ ਤੋਂ ਬਾਅਦ ਵਿੱਚ ਇਹ ਵੀ ਗੱਲ ਇੱਥੇ ਕਰਨੀ ਮੁਨਾਸਬ ਸਮਝਦਾ ਮੈਂ ਕਿ ਪੰਜਾਬ ਪੁਲਿਸ ਦੇ ਵਿੱਚ ਕਈ ਕਾਂਗਰਸ ਪੱਖੀ ਕਈ ਅਕਾਲੀ ਪੱਖੀ ਅਫਸਰ ਨੇ ਤੇ ਉਹ ਉਸ ਹਿਸਾਬ ਨਾਲ ਪੱਤੇ ਖੇਡਦੇ ਆ ਇਸ ਮੌਕੇ ਬਹੁਤ ਵੱਡੀ ਗਿਣਤੀ ਵਿੱਚ ਇਹੋ ਜਿਹੇ ਅਫਸਰ ਨੇ ਜਿਨ੍ਹਾਂ ਨੇ ਆਪਦੇ ਪਰਿਵਾਰ ਦੇ ਮੈਂਬਰਾਂ ਨੂੰ MLA MP ਬਣਾਉਣ ਲਈ ਅਕਾਲੀ ਦਲ ਨਾਲ ਜਾਂ ਕਾਂਗਰਸ ਨਾਲ ਗਾਂਢਾ ਸਾਂਢਾ ਰੱਖਿਆ ਹੋਇਆ ਤੇ ਇਹ ਲੋਕ ਫਿਰ ਉਸ ਹਿਸਾਬ ਨਾਲ ਕਿਸੇ ਬੰਦੇ ਨੂੰ ਟੰਗਣਾ ਜਾਂ ਕਿਸੇ ਬੰਦੇ ਨੂੰ ਛੱਡਣਾ ਸਮਝਦੇ ਆ ਜਦੋਂ 2007 ਦੇ ਵਿੱਚ ਸੰਘਾਰ ਸਿਨੇਮੇ 'ਚ ਬੰਬ ਕਾਂਡ ਹੋਇਆ ਉਦੋਂ ਜਾਇਸਵਾਲ ਉੱਥੇ SSP ਸੀਗਾ ਜਿਹੜਾ
ਬਾਦਲਾਂ ਦਾ ਬੜਾ ਕਰੀਬੀ ਮੰਨਿਆ ਜਾਂਦਾ ਸੀਗਾ ਤੇ ਉਹਨੇ ਬਾਦਲ ਪਰਿਵਾਰ ਕੋਲ ਆਪਦੇ ਨੰਬਰ ਬਣਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਬੜੇ ਖੌਫਨਾਕ ਬੜੇ ਖਤਰਨਾਕ ਦਹਿਸ਼ਤਗਰਦ ਬਣਾ ਕੇ ਪੇਸ਼ ਕੀਤਾ ਸੀ ਕਿ ਤਾਂ ਜੀ ਤੁਹਾਨੂੰ ਮਾਰਨ ਨੂੰ ਫਿਰਦੇ ਸੀਗੇ ਲੁਧਿਆਣੇ ਤੁਸੀਂ ਬਾਦਲ ਸਾਹਿਬ ਆਉਣਾ ਸੀਗਾ ਤੇ ਇਵੇਂ ਹੀ ਇੱਕ ਸਾਡੇ ਬਲਵੰਤ ਸਿੰਘ ਗੋਪਾਲਾ ਹੁੰਦਾ ਸੀ ਸਿੰਘ ਉਹਦੀ ਪੈਰਵਾਈ ਲਈ ਜਦੋਂ ਪੁਲਿਸ ਦਾ ਚੱਕਰ ਜਿਹਾ ਬਣਿਆ ਉਦੋਂ ਬਲਵੀਰ ਸਿੰਘ ਭੂਤਨਾ ਜਦੋਂ ਗ੍ਰਿਫਤਾਰ ਹੋਇਆ ਜਦੋਂ ਲੁਧਿਆਣੇ ਗੋਲੀ ਕਾਂਡ ਹੋਇਆ ਰੇਲਵੇ ਸਟੇਸ਼ਨ ਤੇ ਉਹਦੇ ਵਿੱਚ ਜਦੋਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਪਰਿਵਾਰ ਤੱਕ ਇੱਥੇ ਬਾਦਲ ਪਰਿਵਾਰ ਦੀ ਜਿਹੜੀ ਬੇਟੀ ਵਿਆਹੀ ਆ ਕੈਰੋਂ ਪਰਿਵਾਰ 'ਚ ਉਹਦੇ ਕੋਲ ਗਏ ਇਲਾਕੇ ਦੇ ਵਿੱਚ ਉਹ ਕਾਫੀ ਪਿੰਡ ਉਹ ਸਰਪੰਚ ਵੀ ਆ ਬਲਵੰਤ ਸਿੰਘ ਗੋਪਾਲਾ ਤੇ ਕਾਫੀ ਪੰਥਕ ਸਰਪੰਚ ਸਰਗਰਮ ਵੀ ਰਿਹਾ ਹੁਣ ਤਾਂ ਚਲੋ ਉਹਦਾ ਆਪਦਾ ਜੀਵਨ ਹੁੰਦਾ ਹਰੇਕ ਬੰਦੇ ਦਾ ਉਹਨੂੰ ਵੀ ਉੱਥੇ ਜਾਣੀ ਕਿ ਜਦੋਂ ਉਹਦੇ ਕਿਹਾ ਠੀਕ ਹੈ ਤੁਸੀਂ ਮੈਂ ਪਤਾ ਕਰਦੀ ਹਾਂ ਜੇ ਇਹਦਾ ਕੋਈ ਦੋਸ਼ ਨਹੀਂ ਹੈਗਾ ਤਾਂ ਆਪਾਂ ਇਹਨੂੰ ਜ਼ਰੂਰ ਗੋਪਾਲੇ ਨੂੰ ਬਚਾਵਾਂਗੇ ਸਾਡੇ ਇਲਾਕੇ ਦਾ ਬੰਦਾ ਪਰ ਉਹਨੂੰ ਪੁਲਿਸ ਵਾਲਿਆਂ ਨੇ ਇਹ ਕਹਿਤਾ ਕਿ ਇਹਦਾ ਤੇਰੇ ਪਿਓ ਨੂੰ ਮਾਰਨ ਨੂੰ ਫਿਰਦੇ ਸੀਗੇ ਬਾਦਲ ਹੋਣਾ ਨੂੰ ਜਾਣੀ ਕਿ ਪੁਲਿਸ ਵਾਲਿਆਂ ਦਾ ਇਹ ਪੱਕਾ ਕੰਮ ਹੁੰਦਾ ਵੀ ਜਿਹੜੇ ਲੀਡਰ ਤੋਂ ਸਿਫਾਰਿਸ਼ ਲਵਾਓ ਨਾ ਉਹਨੂੰ ਹੀ ਕਹਿ ਦੇਣਗੇ ਤੇ ਤੈਨੂੰ ਮਾਰਨ ਨੂੰ ਫਿਰਦੇ ਸੀਗੇ ਇਹੋ ਜਿਹਾ ਜਿਹੜੇ ਲੀਡਰ ਦੇ ਕੰਨਾਂ ਦੇ ਕੱਚੇ ਹੁੰਦੇ ਆ ਤੇ ਫਿਰ ਆਪਦੀ ਕੌਮ ਦੇ ਨੌਜਵਾਨਾਂ ਦੇ ਖਿਲਾਫ ਭਕਾਈ ਮਾਰਦੇ ਆ ਰਿਜ਼ਲਟ ਜਿਹੜਾ ਨਿਕਲਦਾ ਫਿਰ ਉਹ ਖਤਰਨਾਕ ਹੀ ਨਿਕਲਦਾ ਇਵੇਂ ਕਈ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੇ ਆਪਦੇ ਮਨਸੂਬਿਆਂ ਦੇ ਲਈ ਆਪਦੀ ਮਾੜੀ ਭਾਵਨਾ ਲਈ ਆਪਦੇ ਆਪ ਨੂੰ ਕਿਸੇ ਵੱਡੇ ਲੀਡਰ ਦਾ ਹਮਾਇਤੀ ਦਰਸਾਉਣ ਦੇ ਲਈ ਜੋ ਚੰਦ ਚਾੜੇ ਆ ਉਹਦੇ ਵਿੱਚ ਮੈਂ ਇੱਕ ਗੱਲ ਹੋਰ ਇੱਥੇ ਦੱਸਣੀ ਚਾਹੁੰਦਾ ਕਿ ਪਿੱਛੇ ਜੇ ਜਦੋਂ ਭਾਈ ਕੁਲਵੀਰ ਸਿੰਘ ਬੜਾ ਪਿੰਡ ਤੇ ਭਾਈ ਦਲਜੀਤ ਸਿੰਘ ਬਿੱਟੂ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਦੋਂ ਬੜੀ ਬੇਦਰਦੀ ਨਾਲ ਇਹਨਾਂ ਤੇ ਜ਼ੁਲਮ ਕੀਤਾ ਸੀ ਬਹੁਤ ਜਲੀਲ ਕੀਤਾ ਸੀ ਬੜਾ ਮਾੜਾ ਹੋਇਆ ਸੀ ਇਹਨਾਂ ਉਹ ਸਾਰਾ ਕਾਰਨ ਕਰਾਉਣ ਦੇ ਲਈ ਪੁਲਿਸ ਅਫਸਰਾਂ ਨੇ ਕਿਉਂਕਿ ਸਿੱਖ ਸੰਘਰਸ਼ ਦਰਮਿਆਨ ਜੋ ਪੰਥਕ ਫਰਜ਼ ਭਾਈ ਦਲਜੀਤ ਸਿੰਘ ਉਹਨਾਂ ਨੇ ਨਿਭਾਏ ਆ ਉਹ ਤੋਂ ਇਹ ਪੁਲਿਸ ਅਫਸਰ ਬੜੇ ਦੁਖੀ ਆ ਬੜੇ ਚਿੜਦੇ ਸੀਗੇ ਉਹਨਾਂ ਨੂੰ ਲੱਗਦਾ ਸੀਗਾ ਕਿ ਬਚ ਕਿਵੇਂ ਗਿਆ ਤੇ ਅਸੀਂ ਇਹਦੀ ਕਿਵੇਂ ਕਿਸੇ ਤਰੀਕੇ ਨਾਲ ਆਪਦਾ ਦਿਲ ਠੰਡਾ ਕਰੀਏ ਇਹਨੂੰ ਕਾਬੂ ਕਰੀਏ ਸੋ ਸੱਚੀ ਝੂਠੀ ਕਹਾਣੀ ਘੜ ਕੇ ਉਦੋਂ ਸ਼ਿਮਲੇ ਦੇ ਵਿੱਚ ਇਹਨਾਂ ਨੇ ਇੱਕ ਮੀਟਿੰਗ ਜੀ ਰੱਖੀ ਸੀਗੀ ਬਾਦਲ ਹੋਣਾ ਨੇ ਸੁਖਬੀਰ ਬਾਦਲ ਐਂਡ ਕੰਪਨੀ ਨੇ ਉੱਥੇ ਇਹਨਾਂ ਨੇ ਇਹ ਗੱਲ ਬਾਦਲ ਦਲ ਨੇ ਜਾਣੀ ਕਿ ਸਾਂਝੇ ਤੌਰ ਤੇ ਆਪਸ ਵਿੱਚ ਹੀ ਵਿਚਾਰੀ ਜਿਹਦੇ ਵਿੱਚ ਆਪਦੇ ਵੱਲੋਂ ਬੜੀ ਇਹਨਾਂ ਨੇ ਕਿਹਾ ਕਿ ਸਾਨੂੰ ਪਤਾ ਲੱਗਿਆ ਕਿ ਜੀ ਉਹ ਤਾਂ ਸਾਨੂੰ ਮਤਲਬ ਜਿਹੜਾ ਨਿਸ਼ਾਨਾ ਬਣਾਉਣ ਨੂੰ ਫਿਰਦੇ ਸੀਗੇ ਸੁਖਬੀਰ ਬਾਦਲ ਹੁਣਿਆਂ ਨੂੰ ਵੀ ਭਾਈ ਦਲਜੀਤ ਸਿੰਘ ਹੋਣੀ ਏਦਾਂ ਦੀਆਂ ਗੱਲਾਂ ਪੁਲਿਸ ਵਾਲੇ ਆਪਦੇ ਕੋਲੋਂ ਘੜ ਘੁੜ ਕੇ ਜਾਣੀ ਕਿ ਬਾਦਲ ਦਲ ਨੂੰ ਜਾਂ ਬਾਦਲ ਪਰਿਵਾਰ ਨੂੰ ਜਾਂ ਕਿਸੇ ਵੀ ਹੋਰ ਲੀਡਰ ਨੂੰ ਭੜਕਾ ਕੇ ਕਿਸੇ ਵੀ ਨੌਜਵਾਨ ਦਾ ਕੰਘਾ ਕਰ ਦਿੰਦੇ ਆ ਤੇ ਫਿਰ ਜਿਹੜੀ ਆ ਦੁਸ਼ਮਣੀਆਂ ਵੈਰ ਵਿਰੋਧ ਕਿਉਂਕਿ ਹੁਣ ਜੇ ਜਿਸ ਬੰਦੇ ਦਾ ਨਜਾਇਜ਼ ਹੋਇਆ ਉਹਨੇ ਤਾਂ ਕਹਿਣਾ ਹੀ ਆ ਤੋ ਇਹੋ ਜਿਹੀ ਹੋਈ ਕਹਾਣੀ ਇਹ ਜਿਹੜੇ ਖੱਟੜੇ ਹੋਣੀ ਆ ਇਹਨਾਂ ਨੇ ਬਣਾਈ ਆ ਬਈ ਜਿੱਦਣ ਬੁਰਜ ਜਵਾਹਰ ਕੇ ਤੋਂ ਸਰੂਪ ਚੋਰੀ ਹੋਇਆ 1 ਜੂਨ 2015 ਉਹ ਸਰੂਪ ਜਦੋਂ ਚੋਰੀ ਹੋ ਗਿਆ ਤਾਂ ਉਸ ਤੋਂ ਬਾਅਦ ਵਿੱਚ ਸਿੱਖ ਸੰਗਤਾਂ ਅਕਤੂਬਰ ਮਹੀਨੇ ਤੱਕ ਹਾਲ ਦਹਾਈ ਪਾਉਂਦੀਆਂ ਰਹੀਆਂ ਪਰ ਨਾ ਬਾਦਲ ਦਲ ਨੇ ਨਾ ਕਿਸੇ ਪੁਲਿਸ ਅਫਸਰ ਨੇ ਇਸ ਗੱਲ ਵੱਲ ਧਿਆਨ ਦਿੱਤਾ ਤੇ ਅੱਜ ਇਹ ਸਵਾਲ ਆਪਦੀ ਥਾਂ ਤੇ ਖੜਾ ਕਿ ਜੇਕਰ ਕਾਂਗਰਸ ਦੇ ਰਾਜ ਵਿੱਚ ਜਾਂ ਅਕਾਲੀ ਦਲ ਦੇ ਰਾਜ ਵਿੱਚ ਉਹਨਾਂ ਪੁਲਿਸਾਂ ਤੇ ਕਾਰਵਾਈ ਕਿਉਂ ਨਹੀਂ ਹੋਈ ਜਿਨ੍ਹਾਂ ਨੇ 1 ਜੂਨ 2015 ਤੋਂ ਲੈ ਕੇ ਅਕਤੂਬਰ 2015 ਤੱਕ ਉਹਨਾਂ ਜਿਨ੍ਹਾਂ ਨੇ ਸਰੂਪ ਚੋਰੀ ਕੀਤਾ ਉਹਨਾਂ ਦੀ ਭਾਲ ਟੋਲ ਨਹੀਂ ਕੀਤੀ ਗੰਭੀਰਤਾ ਨਾਲ ਨਹੀਂ ਲਿਆ ਕਿੱਡੀ ਵੱਡੀ ਗੱਲ ਸੀਗੀ ਇੱਕ ਇਸ਼ਟ ਸਿੱਖਾਂ ਦਾ ਹੋਵੇ ਉਹਨੂੰ ਕੋਈ ਗੁਰਦੁਆਰਾ ਸਾਹਿਬ ਤੋਂ ਚੁਰਾ ਲਵੇ ਫਿਰ ਜਦੋਂ ਇਸ ਗੱਲ ਦੀ ਗੰਭੀਰਤਾ ਉਦੋਂ ਹੋਰ ਵੱਧ ਗਈ ਜਦੋਂ ਉਹਨਾਂ ਨੇ ਪੋਸਟਰ ਬਣਾ ਕੇ ਲਾਤਾ ਵੀ ਅਸੀਂ ਇਸ ਸਰੂਪ ਦੇ ਅੰਗ ਅੰਗ ਗਲੀਆਂ 'ਚ ਖਿਲਾਰਾਂਗੇ ਉਸ ਇਲਾਕੇ ਦੇ ਪੁਲਿਸ ਅਫਸਰਾਂ ਨੂੰ ਸ਼ਰਮ ਨਹੀਂ ਆਈ ਭੋਰਾ ਵੀ ਅਸੀਂ ਜ਼ਿੰਮੇਵਾਰੀ ਬਣਦੀ ਆ ਇਹ ਮਾਹੌਲ ਖਰਾਬ ਹੋਏਗਾ ਅੰਤ ਉਹ ਅੰਗ ਅੰਗ ਕਰਕੇ ਗਲੀਆਂ 'ਚ ਖਿਲਾਰਤੇ ਤੇ ਜਦੋਂ ਸਿੱਖ ਸੰਗਤਾਂ ਕੋਟ ਕਪੂਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਨੂੰ ਲੈ ਕੇ ਧਰਨਾ ਦੇ ਰਹੀਆਂ ਸੀ ਉਦੋਂ ਬਾਦਲ ਦਲ ਨੇ ਬਈ ਸਾਡੀ ਬੜੀ ਔਖੀ ਸਥਿਤੀ ਬਣ ਰਹੀ ਆ ਉਧਰੋਂ ਡੇਰਾ ਸਰਸਾ ਦਾ ਸਿਆਪਾ ਪਿਆ ਹੋਇਆ ਸੀਗਾ ਕਿਉਂਕਿ ਬਾਦਲ ਚਾਹੁੰਦਾ ਸੀ ਪਰਿਵਾਰ ਬਾਦਲ ਉਹਦਾ ਚਾਹੁੰਦਾ ਸੀ ਕਿ ਇਹਨੂੰ ਅਕਾਲਤਾ ਤੋਂ ਮਾਫੀ ਦਵਾਉਣੀ ਆ ਤੇ ਉਹ ਮਾਫੀ ਮੂਫੀ ਵਾਲਾ ਚੱਕਰ ਦਾ ਵਿੱਚ ਹੀ ਰੁਲ ਗਿਆ ਪਰ ਇਹਨਾਂ ਨੇ ਉਹ ਮਿਥ ਲਿਆ ਕਿ ਆਪਾਂ ਧਰਨਾ ਚੁਕਵਾਉਣਾ ਤੇ ਹਰ ਹੀਲੇ ਚੁਕਾਉਣਾ ਤੇ ਡੇਰਾ ਸਰਸਾ ਵੱਲ ਗੱਲ ਨਹੀਂ ਜਾਣ ਦੇਣੀ ਤੇ ਸਿੱਖਾਂ ਦੇ ਮੁੰਡੇ ਚਾਰ ਟੰਗ ਲਓ ਬਲੀ ਦੇ ਬੱਕਰੇ ਬਣਾ ਦਿਓ ਹੁਣ ਬਲੀ ਦੇ ਬੱਕਰੇ ਜਿਹੜੇ ਚਾਹੀਦੇ ਸੀ ਉਹ ਰੁਪਿੰਦਰ ਤੇ ਜਸਵਿੰਦਰ ਸਿੰਘ ਲੱਭ ਗਏ ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ 5 ਗ੍ਰਾਈ ਪਿੰਡ ਦੇ ਛੋਟਾ ਮੋਟਾ ਕਿਰਤੀ ਕਿਰਤ ਕਰਨ ਵਾਲੇ ਬੱਚੇ ਨੇ
और उन्हां नौजवानों ने आपके इलाके दे विच इस तों पहला जिहड़ा सलावतपुरा कांड जिहड़ा होया उदों तों नाम चर्चा दे विरोध विच जां होर जिहड़ा कुछ इलाके चलिया उहदे विच बड़े सरगर्म रहे सी। इह कल्ले नहीं, उस इलाके दे बड़े नौजवान ने, और मेरा बड़ा दिली तौर दे उत्ते इन्हां सारे नौजवानों अगे बहुत वधिया इन्हां दा इन्हां दे नाल मेरा सत्कार आ। कल असीं भाई गुरजंट सिंह बुद्ध सिंह वाले दे शहीदी दिहाड़े ते गए आ, हर साल ही जाईदा, जदों भी मालवे दे इन्हां पिंडां च कोई प्रोग्राम ते जाईदा सारे नौजवान उत्थे मिलदे गिरदे आ। सारे ही पंथक सभा च विचरदे जिहड़े नौजवान सी उन्ने क असीं हैगे आ जिहड़े डेरा सरसा दीआं करतूतां दा विरोध करदे सी, ते बादल दल वाले जिहड़े सीगे उह आपदे वोट बैंक नूं मुख रख के सिखां नूं पंथक लोकां नूं उवें ही माड़ा कहिंदे सी जिवें अज आ मीटिंग दे विच भकाई मारी आ इन्हां ने। हुण जिवें बीबी जगीर कौर ने ते इहने खटड़े ने कहा भी इह जिहड़े पंथक लोक ने इह बड़े माड़े आ। हां भाई, पंथक लोक माड़े आ ते डेरा सरसा वाले चंगे आ। ਉਹ ਡੇਰਾ ਸਰਸਾ ਵਾਲੇ ਚੰਗੇ ਆ ਜਿਨ੍ਹਾਂ ਦੇ ਖਿਲਾਫ ਹੁਣ ਤੀਕਰ ਵੀ, ਜਦੋਂ ਸਾਰਿਆਂ ਨੂੰ ਪਤਾ ਕਿ ਇਹਨਾਂ ਨੇ ਬੇਅਦਬੀਆਂ ਕੀਤੀਆਂ ਨੇ ਮਹਿੰਦਰਪਾਲ ਬਿੱਟੂ ਦੀ ਕਮਾਂਡ ਹੇਠ ਸਾਡੇ ਇਸ਼ਟ ਨੂੰ ਇਹਨਾਂ ਨੇ ਚੁਰਾਇਆ ਤੇ ਮੁੜ ਕੇ ਬਾਅਦ ਚੋਂ ਜੋ ਕੀਤਾ ਉਹ ਸਾਰਿਆਂ ਦੇ ਸਾਹਮਣੇ ਹੈ। ਖੈਰ, ਜਦੋਂ ਉਹ ਪ੍ਰੈਸ਼ਰ ਬਣਿਆ ਹੋਇਆ ਸੀਗਾ, ਜਦੋਂ ਧਰਨਾ ਲੱਗਿਆ ਸੀਗਾ, ਜਦੋਂ ਇਹ ਪਤਾ ਲੱਗਿਆ ਕਿ ਇਹ ਦੁਬਾਰਾ ਇੱਥੇ ਗੰਦਾ ਪਾਣੀ ਵੀ ਸੁੱਟ ਸਕਦੇ ਆ, ਇੱਥੇ ਡਾਂਗ ਸੋਟਾ ਵਰਤਣਗੇ, ਧਰਨਾ ਖਰਾਬ ਹੋਏਗਾ, ਤਾਂ ਇੱਥੇ ਪਾਲਕੀ ਦੇ ਵਿੱਚ ਉਹ ਸਰੂਪ ਦੇ ਅੰਗ ਪਏ ਨੇ ਜਿਹੜੇ ਬੁਰਜ ਜਵਾਹਰ ਕੇ ਤੋਂ ਚੋਰੀ ਕਰਕੇ ਇੱਥੇ ਬਰਗਾੜੀ ਪਿੰਡ ਦੀਆਂ ਗਲੀਆਂ 'ਚ ਖਿਲਾਰੇ ਸੀਗੇ। ਤੋ ਉਸ ਮੌਕੇ ਹਰੇਕ ਸਿੱਖ ਨੂੰ ਇਹ ਸੀਗਾ ਕਿ ਇਹ ਉਹੀ ਪੁਲਿਸ ਵਾਲੇ ਆ ਜਿਹੜੇ ਬਾਦਲਕਿਆਂ ਦੇ ਹੁਕਮਾਂ ਤੇ ਨਿੱਤ ਸਾਡੇ ਡਾਂਗਾਂ ਫੇਰਦੇ ਆ ਜਦੋਂ ਅਸੀਂ ਨਾਮ ਚਰਚਾ ਰੋਪਣ ਜਾਂਦੇ ਹਾਂ। ਇਹ ਉਹੀ ਪੁਲਿਸੀਏ ਨੇ ਜਿਨ੍ਹਾਂ ਨੇ 1 ਜੂਨ ਤੋਂ ਸਾਡੀ ਗੱਲ ਨਹੀਂ ਸੁਣੀ। ਇਹ ਉਹੀ ਪੁਲਿਸੀਏ ਨੇ ਜਿਹੜੇ ਬਾਦਲਕਿਆਂ ਦੇ ਕਹਿਣ ਦੇ ਉੱਤੇ ਇਹ ਸਬੂਤ ਜਿਹੜੇ ਆ ਨਸ਼ਟ ਕਰ ਸਕਦੇ ਆ। ਇਹ ਹੋਇਆ ਵੀ ਇਹ ਸੀ ਵੀ ਜਿੱਦਣ ਪਹਿਲੇ ਦਿਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਖਿਲਰੇ ਹੋਇਆ ਦਾ ਪਤਾ ਲੱਗਿਆ, ਤਾਂ ਜਿਹੜਾ ਬਾਦਲ ਦਲ ਦਾ ਲੀਡਰ ਆ ਉਸ ਹਲਕੇ ਦਾ, ਉਹ ਜਾ ਕੇ ਕਹਿੰਦਾ ਵੀ ਸਾਨੂੰ ਦਿਓ ਜੀ, ਅਸੀਂ ਇਹਨਾਂ ਦਾ ਸੰਸਕਾਰ ਕਰ ਦਿੰਦੇ ਹਾਂ। ਹੁਣ ਪੰਥ ਜਾਂ ਲੋਕਾਂ ਦੀ ਮੰਗ ਤਾਂ ਇਹ ਸੀਗੀ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਇਹ ਕਹਿੰਦੇ ਜੀ ਅਸੀਂ ਸੰਸਕਾਰ ਕਰ ਦਿੰਦੇ ਹਾਂ, ਮਤਲਬ ਸਬੂਤ ਰਵੇੜ ਦਿੰਦੇ ਹਾਂ, ਗੋਇੰਦਵਾਲ ਸਾਹਿਬ ਭੇਜ ਕੇ ਉੱਥੇ ਇਹ ਖਤਮ ਕਰਨ ਨੂੰ ਫਿਰਦੇ ਸੀ। ਚਲੋ, ਹੁਣ ਹਰ ਹੀਲੇ ਹਰ ਤਰੀਕੇ ਨਾਲ ਬਾਦਲ ਦਲ ਮੀਡੀਆ ਵਾਲੇ ਤੇ ਪੁਲਿਸ ਵਾਲੇ ਇੱਕ ਲਾਈਨ 'ਚ ਖੜੇ ਸੀ ਜਿਹੜੇ ਡੇਰਾ ਸਰਸਾ ਨੂੰ ਬਚਾਉਣਾ ਚਾਹੁੰਦੇ ਸੀ। ਡੇਰਾ ਸਰਸਾ ਵੱਲ ਨੂੰ ਉਂਗਲ ਜਾਂਦੀ ਸੀ, ਉੱਧਰ ਤੋਂ ਤੁਰਦੇ ਨਹੀਂ ਸੀ, ਤੇ ਚਾਹੁੰਦੇ ਇਹ ਸੀ। ਮੀਡੀਆ ਕਰਮਚਾਰੀ ਵੀ ਕੁਛ ਬੰਦੇ ਰਲੇ ਹੋਏ ਸੀ ਨਾਲ, ਕੁਛ ਪੁਲਿਸ ਵਾਲੇ ਸੀ ਤੇ ਬਾਦਲ ਦਲ ਸੀਗਾ, ਬਾਦਲ ਸਰਕਾਰ ਸੀ, ਵੀ ਆਪਾਂ ਹਰ ਹੀਲੇ ਕੋਈ ਸਿੱਖ ਲੱਭੋ ਜਿਹਨੂੰ ਬੜੀ ਦਾ ਬੱਕਰਾ ਬਣਾਈਏ ਤੇ ਡੇਰਾ ਸਰਸਾ ਵਾਲਿਆਂ ਵੱਲੋਂ ਧਿਆਨ ਹਟਾਈਏ। ਸੋ ਇਸ ਮਾਹੌਲ ਦੇ ਵਿੱਚ ਜਿਹੜੇ ਉੱਥੇ ਧਰਨੇ ਉੱਤੇ ਸਿੰਘ ਬੈਠੇ ਸੀ, ਉਹਨਾਂ ਨੇ ਆਪਸ ਵਿੱਚ ਇਹ ਰਾਇ ਮਸ਼ਵਰਾ ਕੀਤਾ ਕਿ ਇਹ ਜਿਹੜੇ ਸਰੂਪ ਦੇ ਅੰਗ ਨੇ ਇਹ ਇੱਥੋਂ ਕਿਸੇ ਸੁਰੱਖਿਅਤ ਜਗ੍ਹਾ ਤੇ ਭੇਜੇ ਜਾਣ। ਤਾਂ ਇੱਕ ਉੱਥੇ ਬਲਰਾਜ ਸਿੰਘ ਆ ਕੋਟਕਪੂਰੇ ਵਾਲਾ, ਤੇ ਇੱਕ ਹੋਰ ਸਿੰਘ ਆ ਉਹ ਟਕਸਾਲੀ ਬਾਣੇ ਵਿੱਚ ਰਹਿੰਦਾ, ਬੜਾ ਚੜ੍ਹਦੀ ਕਲਾ ਵਾਲਾ ਗੁਰਸਿੱਖ ਆ। ਇਹ ਜਿਹੜੇ ਦੋ ਸਿੰਘ ਸੀਗੇ ਇਹਨਾਂ ਦੀ ਇਹ ਇੱਕ ਤਰੀਕੇ ਨਾਲ ਜਿਹੜੀ ਡਿਊਟੀ ਆ ਉਹ ਲਾਤੀ ਵੀ ਤੁਸੀਂ ਇਹ ਸਾਰਾ ਜਿਹੜਾ ਹੈਗਾ ਸਾਹਮਣਾ ਮਾਮਲਾ, ਤੇ ਉਹ ਕਹਿੰਦੇ ਜੀ ਠੀਕ ਆ ਵੀ ਅਸੀਂ ਇਹਨੂੰ ਜਿਹੜੇ ਸਰੂਪ ਦੇ ਅੰਗ ਨੇਗੇ ਅਸੀਂ ਇਹਨਾਂ ਨੂੰ ਸੁਰੱਖਿਅਤ ਜਿਹੜੇ ਹੈਗੇ ਆ ਜਿੱਥੇ ਕਹੋਗੇ ਅਸੀਂ ਉਹਨਾਂ ਨੂੰ ਉੱਪੜਦੇ ਕਰਾਂਗੇ। ਸੋ ਜਿਹੜਾ ਉਹ ਬਲਰਾਜ ਸਿੰਘ ਆ ਕੋਟਕਪੂਰੇ ਵਾਲਾ, ਉਹਦਾ ਘਰ ਉੱਥੇ ਨੇੜੇ ਤੇੜੇ ਹੀ ਆ ਕਿਤੇ ਜਿੱਥੇ ਇਹ ਸਾਰਾ ਘਟਨਾਕ੍ਰਮ ਵਾਪਰ ਰਿਹਾ ਸੀਗਾ, ਜਿੱਥੇ ਉਹ ਬੱਤੀਆਂ ਵਾਲੇ ਚੌਂਕ 'ਚ ਧਰਨਾ ਸੀਗਾ। ਤੇ ਜਦੋਂ ਪਤਾ ਲੱਗ ਗਿਆ ਵੀ ਹੁਣ ਕੰਮ ਖਰਾਬ ਹੋਊਗਾ, ਇੱਥੋਂ ਸਰੂਪ ਦੇ ਜਿਹੜੇ ਅੰਗ ਨੇ ਵੀ ਇਹ ਇੱਥੋਂ ਪੁਲਿਸ ਵਾਲੇ ਚੱਕਣ ਨੂੰ ਫਿਰਦੇ ਆ, ਖੋਹਣ ਨੂੰ ਫਿਰਦੇ ਆ, ਲੈਣ ਨੂੰ ਫਿਰਦੇ ਆ, ਉਦੋਂ ਜਦੋਂ ਇਹ ਸਰੂਪ ਦੇ ਅੰਗ ਬੜੀ ਜ਼ਿੰਮੇਵਾਰੀ ਨਾਲ ਬਲਰਾਜ ਦੇ ਘਰੇ ਉੱਪੜਦੇ ਕਰ ਦਿੱਤੇ ਗਏ, ਉੱਥੇ ਉਹਦੇ ਜਿਹੜੇ ਘਰੇ ਹਰੇਕ ਦੇ ਜਿਵੇਂ ਆਪਣੇ ਪਿੰਡਾਂ 'ਚ ਘਰਾਂ 'ਚ ਹੁੰਦਾ ਵੀ ਉਹ ਸਰੂਪ ਦੇ ਅੰਗ ਉੱਥੇ ਰੱਖੇ ਗਏ ਜਿੱਥੇ ਅਲਮਾਰੀ ਦੇ ਵਿੱਚ ਉਹਨਾਂ ਨੇ ਹੋਰ ਗੁਰਬਾਣੀ ਦੀਆਂ ਪੋਥੀਆਂ ਗੁੱਟ ਕੇ ਤੇ ਹੋਰ ਬੜਾ ਕੁਛ ਜਿਹੜਾ ਉੱਥੇ ਉਹਨਾਂ ਦਾ ਰੱਖਿਆ ਹੋਇਆ ਸੀ। ਸੋ ਇਹਨਾਂ ਨੇ ਉਹ ਅੰਗ ਉੱਥੇ ਰੱਖ ਦਿੱਤੇ, ਤੇ ਉਦੋਂ ਕੀ ਇਹ ਪੁਲਿਸ ਨੇ ਉੱਥੇ ਲਾਠੀਚਾਰਜ ਕਰਤਾ, ਬੜਾ ਭਾਰੀ ਲਾਠੀਚਾਰਜ ਹੋਇਆ ਜਿਹਦੇ ਵਿੱਚ ਸੱਟਾਂ ਫੇਟਾਂ ਹੋਰਾਂ ਦੇ ਵੀ ਵੱਜੀਆਂ। ਇੱਕ ਗੁਰਪ੍ਰੀਤ ਸਿੰਘ ਆ ਮੁੰਡਾ ਜਿਉਣ ਸਿੰਘ ਵਾਲੇ ਤੋਂ, ਉਹ 2017 ਦੇ ਵਿੱਚ ਜਦੋਂ ਗ੍ਰਿਫਤਾਰ ਹੋਇਆ ਉਹਦੀ ਮੈਂ ਪੈਰਵਾਈ ਕੀਤੀ ਸੀ, ਉਹਦੇ ਉੱਤੇ
उसने असला उसला फिट किया दो सिंह उस केस में दो बाकियों को सजा होगी तो दो जने जे कट्टी कटाई च आ गए तो वह कल भी मैं उत्थे मिलया सीगा जो आप भाई गुरजन सिंह बुद्ध संघ वाले शहीद दिहाड़े से गए परसों मेरी गल हुई वे तो वह नौजवान को इन्हों का आपस में ग्रुप से इन्हें रुपिंदर ने उन्होंने फोन किया भी तू मेरे सट्टा ज्यादा बजिया तो मैं लैके जा उन्हें भी लाइव होकर गल कही है कि जदों मैं इन्हू लैके गया होस्पिटल च उदों बैबर करा गोली कांड भी हो चुका है उतों बहुत सारे बंदियां फुटड़ा हस्पताल के पुलिस पार्टियां लैके पहुंच रही थी तो बहुत भारी दहशत सी पुलिस बड़ी सी हस्पताल के कोटकपुरे उत्थे जिहड़ा बैबर करा शहीद होया किशन भगवान सिंह डेड बॉडी लैके उदों हजे वह आए थे उत्थे पुलिस वाले उन्हें भी यह गल दसी है कि मैं लैके गया तो इन्होंने कहा भी ये सर्टिफिकेट इन्नी ज्यादा कोई है नहीं माड़ी मोटी हैगी दवाई बूटी दे दें खैर उस तों बाद पुलिस पार्टी ने इन्हों सारे नौजवानों नू राउंड अप कर लिया तो यह ममदोट थाने रुपिंदर सिंह वो दसा मुताबक होर भी अड्ड अड्ड थाने इन्हों पुछा जा रहा है कि वह अंक सानू चाहिए आ तो वह ये नौजवान सारे मनते नहीं कहते सानू पता ही नहीं कितने जी अंक पर इन्हों की फोन कॉल रिकॉर्डिंग से जिदे आप सारे ने सुनी है जिदे उन्हां अंगां बारे सरूप बारे गल करते हैं ओने करके कहते भी सानू पता तुहाडे तुहानू दसो ये अंग कित्थे आ अखीर यह गल पुलिस वालों को भी समझ लग गई कि बड़े सीनियर आगुआ तो बगैर यह गल बननी नहीं सो जिहड़े उस धरने मौके जिहड़ियां वड्डियां शख्सियतां सी कौमी धार्मिक पक्ष तो जिन्हां दे हुक्म नूं मनदे होए इन्हां नौजवानों ने यह अंग संभाले सी जदों उन्हां तों कहा दिता कि ठीक है जी आपां अंग देणे आ क्योंकि इन्हां नूं हुण इह चाहीदे ने इन्हां ने आपदी तफतीश करनी है सो तफतीश नूं मुख रख के पुलिस वाले अंग मंग रहे सी एक पक्ष आ पर सारी संगत जिहड़ी सी उहदे च मन च भरोसा ही नहीं सी इन्हां पुलिस वालियां दे खिलाफ सी मानसिकता हरेक दी इस करके उह दे के राजी नहीं सी सो इस गल नूं बहुत वड्डा जी हउआ जिहा बणाउणा भी उह दिंदे कहां तों नहीं सी असीं भी कई बार जदों पुलिस दे हत्थां च आए हुंदे आ कोई चीज़ इहो जिही हुंदी आ असीं नहीं दिंदे असीं पुलिस नूं आपदे दुश्मण मन रहे हुंदे आ असीं कहिंदे नहीं देणी पर कदे कोई इहो जिही स्थिति बण जांदी आ जदों सानूं किसे हो हालात में गल कहनी पैंदी है भी ठीक है असीं दिंदे आ हुण तां उवें ही एक पोजिशन वह सी जदों सारे नौजवान जिहड़े सी उह मुकरदे सी ते जदों उहनां नूं समझा लिया गया कि इह आपां इस केस दी इह केस प्रॉपर्टी आ ते इहनां दा पता लगना चाहीदा आपां नूं भी इह अंग जिहड़े ने ते उहनां दे हत्थों दे निशान मिलणगे ते आपां सारी गल देखीए सो उह जिहड़े अंग सी उह हासिल करन दे लई इन्हों नूं इंटैरोगेट भी किया इन्हों का काफ़ी ज़्यादा सारे नौजवानों का अखीर पुलिस पार्टी को वह गल लभ गई तो वह अंग जिहड़े आ उस बलराज बेअंत सिंह का शायद वह नौ नौजवान का जिहड़ा कोटकपुरे वाला घरों जाके लैके आए ने जिहड़े अंग ने गे एक डीएसपी की अगवाई हेठ ये पुलिस वाले जिहड़े आ वह गए आने उत्थे जो देखिया फोटो छपी अखबारों के बकायदा मीडिया वाले नाल गए जिहड़े अंग सीगे उत्थे अलमारी दे विच जिथे होर गुरबाणी दीआं पोथियां गुट के उस घरदिआं ने रखे सी उहदे विच पए ने फोटो हुई आ उत्थे अरदास करके उन्हां दे घर वालिआं ने फिर उह देते भी आह लो जी आह जिहड़े अंग सीगे जिहड़ी गल आ डी आई जी खटड़ा कह रिहा कि असीं इहनां दे नेफे च सीगे जी अंग यह बड़ी घिनौनी ते घटिया गल आ भी किसी बंदे दे उत्ते इह दोष लग जावे जे किसी ने हरकत कीती होवे उह तां दोषी हैगा ही आ पर जेकर किसी ने झूठा दोष लाया किसी उत्ते इह उदों भी निकम्मी गल है हुण गल इह आ कि जदों रुपिंदर सिंह उत्ते इह दोष लगदा है खटड़ा लाउंदा तां उह सानूं समझ नहीं लगदी भी रुपिंदर तां उस टाइम ममदोट थाने च सी उस टाइम उहदे नेफे च सरूप दे अंग कित्थों आ गए क्योंकि तां पुलिस हिरासत विच वा ते उह जिहड़े कोटकपुरे इक सिंघ दे घरों जरूर बरामद होए ने तो जिहड़ा जां तां फिर इह कहो भी जदों उतों पालकी चों चक के लैके गया उदों उहने नेफे च देख के लैके गया इह भी हो सकदा क्योंकि उत्थे सारे सिंघ जिहड़े आ बड़े जिम्मेवार ने इन्ने गरके होए कोई नहीं हो सकदे जिहड़े कहण कि नेफे च देख के लैके जावांगे सो जिहड़े दो इलजाम खटड़े ने लाए ने कि जी इन्होंने सरूप नेफे च दिता होया सी जिहड़े सरूप दे अंग सी उह बड़ी दिल कंबाउण वाला इलजाम है ते इस गल दे मुतालक रुपिंदर सिंह पंजगराई बार बार यह गल कहिंदा है
कि जेकर मैं ये करतूत की हूं तक मेरे से कार्रवाई क्यों नहीं हुई। चलो जो पहला नहीं हुई हूं साबित करो तो मेरा सिर जरा है वह बेशक भौर तो बख कर दो जेकर मैं ये करतूत की होगी भाव है कि मैं नहीं की। जिहड़ी दूसरी गल आ बई सरूप जिहड़ा जिथे रखिया सी कहिंदा आंड्या दी ट्रे ते रखिया होया सी जिहड़ी एग ट्रे हुंदी है ते इह चीज़ दे विच उह परिवार वाले भी कहिंदे आ ते उह गल दीआं फोटोआं अखबारां 'च छपीआं सारी खबर छपी आ उहदे विच उस गल 'च वी इह झूठे ने। सो कोट कपूरे वाला जिहड़ा नौजवान उहदा नाम बेअंत सिंह है ते दूजा बलराज सिंह रोड़ा वाली जिहड़ा टकसाली सिंह आ इस गुरबाणी दे गुरु ग्रंथ साहब जी दे ओह अंग जिहड़े बरगाड़ी पिंड चों मिले जिहड़े उस सरूप दे विचों पाड़े सी डेरा प्रेमियां ने जिहड़ा बुरज जवार के तो चोरी कीता सी उहनूं कोट कपूरे चौंक दे विचों चक के जिहड़े सिंघ लै के आए ने उहने बेअंत सिंघ कोट कपूरे वाला जी दे घरे रखे सी ते बलराज सिंघ रोड़ा वाली पिंड वाला टकसाली सिंह ਇਹ ਪੂਰੀ ਮਰਿਆਦਾ ਨਾਲ ਪੂਰੇ ਆਦਰ ਸਤਿਕਾਰ ਨਾਲ ਉੱਤੇ ਸਰੂਪ ਦੇ ਅੰਗ ਉਹਨਾਂ ਨੇ ਰੱਖੇ ਹੋਏ ਸੀ ਜਿਹੜੇ ਡੀਐਸਪੀ ਇੱਕ ਖੁਦ ਲੈ ਕੇ ਆਇਆ ਇਹ ਬਿਲਕੁਲ ਖਟੜਾ ਇਸ ਗੱਲ 'ਚ ਝੂਠਾ ਹੈ। ਦੂਜੀ ਗੱਲ ਨੇਫੇ ਵਾਲੀ ਉਹਦੇ 'ਚੋਂ ਨੌਜਵਾਨ ਪਿੱਟਦਾ ਫਿਰਦਾ ਉਹਦੇ ਹੋ ਸਕਦਾ ਕਿ ਉਹਦੇ ਨਾਲ ਕਿਸੇ ਹੋਰ ਗੱਲੋਂ ਸਾਡੀ ਆਪਣੀ ਸੁਰ ਨਾ ਰਲੇ ਹੋ ਸਕਦਾ ਰੁਪਿੰਦਰ ਨੇ ਆਪਦੀ ਜ਼ਿੰਦਗੀ 'ਚ ਬੜੀਆਂ ਗਲਤੀਆਂ ਕਰਤਾਈਆਂ ਕੀਤੀਆਂ ਹੋਣ ਪਰ ਇਹ ਦੋਸ਼ ਉਹਦੇ ਉੱਤੇ ਅੱਜ ਜਦੋਂ ਲਾਇਆ ਜਾ ਰਿਹਾ ਉਹਨੂੰ ਇੱਕ ਖਤਰਨਾਕ ਖਲਨਾਇਕ ਬਣਾਇਆ ਜਾ ਰਿਹਾ ਵੀ ਜਿਵੇਂ ਸਿੱਖ ਨੌਜਵਾਨਾਂ ਨੂੰ ਇੱਕ ਦਿੱਤਾ ਜਾ ਰਿਹਾ ਕਿ ਇਹਨੂੰ ਮਾਰਨਾ ਬੜੀ ਵਧੀਆ ਗੱਲ ਆ ਵੀ ਇਹਨੇ ਬੇਅਦਬੀ ਕੀਤੀ ਹੈ ਨੇਫੇ 'ਚ ਸਰੂਪ ਦੇ ਅੰਗ ਦੇ ਕੇ ਗਿਆ। ਵਾਕਈ ਬਹੁਤ ਮਾੜੀ ਗੱਲ ਆ ਜਦੋਂ ਕਿ ਨੇਫੇ ਸਰੂਪ ਦੇ ਅੰਗ ਦੇ ਕੇ ਲੈ ਕੇ ਜਾਂਦੇ ਪਰ ਇਹ ਗੱਲ ਕਹਿ ਕੇ ਅੰਦਰ ਮੀਟਿੰਗ ਦੇ ਵਿੱਚ ਜਦੋਂ ਬਾਹਰ ਆਇਆ ਉਹ ਡੀ ਆਈ ਜੀ ਖੱਟੜਾ ਉੱਥੇ ਚੈਨਲਾਂ ਵਾਲਿਆਂ ਨੇ ਪੁੱਛਿਆ ਕਿ ਤੁਸੀਂ ਦੱਸੋ ਜੀ ਤੁਸੀਂ ਅੰਦਰ ਆ ਗੱਲ ਕਰੀ ਆ ਉਹ ਕਹਿੰਦਾ ਜੀ ਮੈਂ ਇੱਕ ਗੱਲ ਤਾਂ ਇਹ ਉਹਨੇ ਕਹਿਤੀ ਵੀ ਰੁਪਿੰਦਰ ਕਿਸੇ ਕੇਸ ਵਿੱਚ ਨਹੀਂ ਸੀ ਚਾਹੀਦਾ ਉਹ ਜਿਹੜਾ ਬੁਰਜ ਜਵਾਰ ਕੇ ਤੋਂ ਸਰੂਪ ਚੋਰੀ ਹੋਇਆ ਉਹ ਸਰੂਪ ਚੋਰੀ ਕਰਨ ਵਾਲੇ ਡੇਰਾ ਪ੍ਰੇਮੀ ਪੋਸਟਰ ਲਿਖਣ ਵਾਲੇ ਡੇਰਾ ਪ੍ਰੇਮੀ ਬਰਗਾੜੀ ਪਿੰਡ 'ਚ ਗੁਰੂ ਸਰ ਮੰਨ ਕੇ ਭਗਤੇ ਭਾਈ ਕੇ ਖਿਲਾਰਨ ਵਾਲੇ ਅੰਗ ਡੇਰਾ ਪ੍ਰੇਮੀ ਤੇ ਫਿਰ ਭਾਈ ਜਿਹੜਾ ਆਪਾਂ ਕਹਿੰਦੇ ਆ ਵੀ ਇਹਨਾਂ ਦਾ ਨਾਰਕੋ ਟੈਸਟ ਜਾਂ ਇਹਨਾਂ ਦਾ ਝੂਠ ਫੜਨ ਵਾਲੀ ਮਸ਼ੀਨ ਦਾ ਟੈਸਟ ਹੋਣਾ ਚਾਹੀਦਾ ਉਹ ਕਾਹਦੇ ਲਈ ਚਾਹੀਦਾ ਰੁਪਿੰਦਰ ਨੇ ਰੁਪਿੰਦਰ ਤੋਂ ਆਪਾਂ ਕਿਹੜੀ ਗੱਲ ਭਾਲਦੇ ਹਾਂ ਜਿਹੜੀ ਆਪਾਂ ਨੂੰ ਪਤਾ ਨਹੀਂ। ਰੁਪਿੰਦਰ ਨੇ ਨਾ ਬੁਰਜ ਜਵਾਹਰ ਕੇ ਸਰੂਪ ਚੋਰੀ ਕਰਨ ਦਾ ਦੋਸ਼ ਆ ਉਹਦੇ ਉੱਤੇ ਉਹ ਵੀ ਹੋਰ ਨੇਗੇ ਬੰਦੇ ਉਹ ਡੇਰਾ ਪ੍ਰੇਮੀ ਨੇ ਨਾ ਉਹਦੇ ਤੇ ਅੰਗ ਖਿਲਾਰਨ ਦਾ ਦੋਸ਼ ਆ ਉਹ ਤਾਂ ਦੋਸ਼ ਹੈ ਕਿਹੜਾ 2018 ਤੱਕ ਜਦੋਂ ਪੁਲਿਸ ਨੇ ਇਹ ਦੋਸ਼ੀ ਨਹੀਂ ਸੀ ਫੜੇ ਉਦੋਂ ਤੱਕਰ ਤਾਂ ਚਲੋ ਕੋਈ ਕਹਿ ਸਕਦਾ ਕਿ ਆਪਾਂ ਇਹਦੀ ਵੀ ਜਿਹੜੀ ਟੈਸਟ ਕਰਾਓ ਇਹਦੇ ਨਾਲ ਸਰੂਪ ਅੰਗ ਖਿਲਾਰੇ ਹੋਣ ਪਰ ਪੁਲਿਸ ਨੇ 2015 ਦੇ ਵਿੱਚ ਇਹਨਾਂ ਦੋਨੇ ਭਰਾਵਾਂ ਨੂੰ ਦੋਸ਼ੀ ਗਰਦਾਨ ਕੇ ਜੇਲ੍ਹ 'ਚ ਸੁੱਟ ਦਿੱਤਾ ਸੀ। ਬਹੁਤ ਵੱਡਾ ਐਲਾਨ ਕਰਕੇ ਸੰਘਰਸ਼ ਹੋਇਆ ਜਿਹਦੇ ਵਿੱਚ 10-12 ਦਿਨ ਬਾਅਦ 2 ਨਵੰਬਰ ਨੂੰ ਜਦੋਂ 10 ਨਵੰਬਰ ਨੂੰ ਸਰਬੱਤ ਖਾਲਸਾ ਸੱਦਿਆ ਹੋਇਆ ਸੀ 2 ਨਵੰਬਰ ਨੂੰ ਪੁਲਿਸ ਨੂੰ ਬਾਦਲ ਸਰਕਾਰ ਨੂੰ ਥੁੱਕ ਕੇ ਚੱਟਣਾ ਪਿਆ ਤੇ ਇਹਨਾਂ ਦੋਨੇ ਨੌਜਵਾਨਾਂ ਨੂੰ ਡਿਸਚਾਰਜ ਕਰਾਉਣਾ ਪਿਆ ਕੇਸ 'ਚੋਂ। ਹਾਲਾਂਕਿ ਪਹਿਲਾਂ ਸੁਖਬੀਰ ਬਾਦਲ ਨੇ ਬੜਾ ਡਰਾਮਾ ਜਿਹਾ ਕੀਤਾ ਸੀ ਪ੍ਰੈਸ ਕਾਨਫਰੰਸ ਰੱਖ ਕੇ ਕਿ ਮੈਂ ਤਾਂ ਜੀ ਹੁਣੇ ਗੁਰਦੁਆਰਾ ਸਾਹਿਬ ਚੱਲਿਆ ਜਿਹੜਾ ਉੱਥੇ ਪੰਚਕੂਲੇ ਪਰਲੇ ਪਾਸੇ ਗੁਰਦੁਆਰਾ ਸਾਹਿਬ ਆ ਵੀ ਮੈਂ ਤਾਂ ਉੱਥੇ ਮੱਥਾ ਟੇਕਣ ਚੱਲਿਆ ਜੀ ਤੇ ਇਹ ਤਾਂ ਬੜਾ ਇਹਨਾਂ ਪਾਪੀਆਂ ਨੇ ਜੀ ਸਿੱਖਾਂ ਦੇ ਮੁੰਡੇ ਨਿਕਲੇ। ਮਤਲਬ ਕਿ ਡੇਰਾ ਪ੍ਰੇਮੀਆਂ ਨੂੰ ਬਚਾਉਣ ਲਈ 2015 ਤੋਂ ਰੁਪਿੰਦਰ ਤੇ ਜਸਵਿੰਦਰ ਦੀ ਬਲੀ ਬਾਦਲ ਦਲ ਸੁਖਬੀਰ ਬਾਦਲ ਲੈਣ ਨੂੰ ਫਿਰਦਾ ਤੇ ਫਿਰ ਉਹ ਭਾਈ ਜਿਹੜੇ ਬੰਦੇ ਸੱਚੇ ਹੋਣ ਉਹ ਤਾਂ ਅੱਕੀ ਪੜਾਈ ਹੱਥ ਮਾਰਨਗੇ ਹੀ। ਉਹਨਾਂ ਨੇ ਸਿੱਖ ਹੋਵੇ ਗੈਰ ਸਿੱਖ ਹੋਵੇ ਹਰ ਥਾਂ ਦੇ ਉੱਤੇ ਜਾ ਕੇ ਤਸੱਲੀ ਕਰਾਈ ਜਿੱਥੇ ਵੀ CID ਨੇ CBI ਨੇ ਜਾਂ ਕਿਸੇ ਵੀ ਜਾਂਚ ਏਜੰਸੀ ਨੇ ਸੱਦਿਆ ਉੱਥੇ ਜਾ ਕੇ ਉਹਨਾਂ ਨੇ ਆਪਦਾ ਪੱਖ ਰੱਖਿਆ। ਅੱਜ ਤੱਕਰ ਪਿਛਲੇ 6 ਸਾਲਾਂ ਦੇ ਵਿੱਚ ਇਹ ਉਹਨਾਂ ਤੇ ਕੋਈ ਦੋਸ਼ ਨਹੀਂ ਲੱਗਿਆ ਕਿ ਉਹਨਾਂ ਨੇ ਬੁਰਜ ਜਵਾਹਰ ਕੇ ਸਰੂਪ ਚੋਰੀ ਕੀਤਾ ਇਹ ਦੋਸ਼ ਨਹੀਂ ਲੱਗਿਆ ਕਿ ਉਹਨਾਂ ਨੇ ਅੰਗ ਖਿਲਾਰੇ। ਪਰ ਅੱਜ ਜਦੋਂ ਪੂਰੀ ਤਰ੍ਹਾਂ ਫਸ ਚੁੱਕੇ ਆ ਡੇਰਾ ਪ੍ਰੇਮੀ ਤੇ ਪੁਲਿਸ ਵਾਲੇ ਜਿਨ੍ਹਾਂ ਨੇ ਉੱਥੇ ਗੋਲੀ ਚਲਾਈ ਹੁਣ ਬਾਦਲ ਦਲ ਨੂੰ ਇੱਕ ਇਹੋ ਜਿਹੇ ਪੁਲਿਸ ਅਫਸਰ ਦੀ ਲੋੜ ਆ ਜਿਹੜਾ ਕੁੰਵਰ ਵਿਜੇ ਪ੍ਰਤਾਪ ਦੇ ਮੁਕਾਬਲੇ ਉੱਤੇ ਗੱਲਾਂ ਕਰੇ। ਸੋ DIG ਖੱਟੜਾ ਸਾਹਿਬ ਪਧਾਰ ਗਏ ਉਹ ਆਪਦੇ ਮੁੰਡੇ ਨੂੰ ਟਿਕਟ ਲੈ ਕੇ ਦੇਣੀ ਚਾਹੁੰਦੇ ਆ ਉੱਥੋਂ ਬਾਦਲ ਦਲ ਤੋਂ। ਸੋ ਬਾਦਲ ਦਲ ਦੀ ਟਿਕਟ ਜਿਹੜੀ ਆ ਉਹ ਤਾਂ ਮਿਲੂਗੀ ਜੇਕਰ 4 ਜੱਕੜ ਮਾਰਨਗੇ। ਸੋ ਬਾਦਲ ਦਲ ਦੇ ਹਿੱਤਾਂ ਲਈ
बेअदबी दे विच इह कहण लई कि डेरा प्रेमियां दी गल छड्डो, इह जिहड़ियां पंथक धिरां नेगियां जी इह दोषी ने। इस गल लई उह कठ दे विच हरप्रीत सिंह ग्यानी जी ने इहनां नूं सद्दिया सी, जिथे बीबी जगीर कौर ने तां कोई कसर ही नहीं छड्डी। ਉਹ ਪੰਥਕ ਜਿਹੜੀ ਕਿ ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ ਨੇ ਪਿੱਛੇ ਦੇ ਕਹੀ ਸੀ ਨਾ ਇੱਕ, ਕਿ ਸਾਰੇ ਜਿਹੜੇ ਪੰਥਕ ਦਲ ਨੇ, ਸਿੱਖ ਜਥੇਬੰਦੀਆਂ ਨੇ, ਬਾਕੀ ਸਾਰੇ ਸਿੱਖ ਨੇ, ਉਹ ਤਾਂ ਹੈਗੇ ਆ ਕਾਂਗਰਸ ਦੇ ਏਜੰਟ, ਤੇ ਬਾਦਲ ਦਲ ਵਾਲੇ ਇਕੱਲੇ ਗੁਰਸਿੱਖ ਨੇ, ਇਹ ਵਧੀਆ ਪੰਥਕ ਨੇ। ਉਸੇ ਲੀਹ ਦੇ ਉੱਤੇ ਅੱਜ ਬੀਬੀ ਜਗੀਰ ਕੌਰ ਤੇ ਆ ਸਾਰਾ ਪ੍ਰੋਗਰਾਮ ਉਦੋਂ ਹੋਇਆ ਕਿ ਭਾਈ ਆ ਜਿਹੜੀਆਂ ਬੇਅਦਬੀਆਂ ਕਰਨ ਕਰਾਉਣ ਵਾਲੇ ਨੇ, ਇਹ ਸਾਰੀ ਗੱਲ ਦੇ ਵਿੱਚ ਵੀ ਇਹ ਲੋਕ ਬਰਾਬਰ ਦੇ ਦੋਸ਼ੀ ਨੇ। ਬੇਅਦਬੀਆਂ ਕਰਨ ਡੇਰੇ ਸਰਸੇ ਵਾਲੇ, ਉਹਨਾਂ ਦੇ ਵੋਟ ਬੈਂਕ ਦੇ ਲੋੜ ਹੋਵੇ ਬਾਦਲ ਦਲ ਨੂੰ, ਤੇ ਬਾਦਲ ਦਲ ਵਾਲੇ ਡੇਰਾ ਸਰਸਾ ਵਾਲਿਆਂ ਨਾਲ ਮਿਲ ਕੇ 2007 ਤੋਂ ਜਦੋਂ ਉਹ ਸਲਾਵਤਪੁਰਾ ਕਾਂਡ ਹੋਇਆ ਉਦੋਂ ਤੋਂ ਲਗਾਤਾਰ ਹਰ ਸਿੱਖ ਦੇ ਪੁੜੇ ਕੁੱਟਣ ਪੁਲਿਸ ਵਾਲੇ ਕਿ ਤੁਸੀਂ ਨਾਮ ਚਰਚਾ ਕਿਉਂ ਰੋਕਣ ਆਉਂਦੇ ਆ। ਸੋ ਪੁਲਿਸ ਵਾਲੇ, ਡੇਰਾ ਪ੍ਰੇਮੀ ਤੇ ਬਾਦਲ ਦਲ, ਇਹ ਤਿੰਨੇ ਇੱਕ ਧੜੇ ਚ ਨੇ, ਇੱਕ ਧਿਰ ਚ ਨੇ। ਜਿਨ੍ਹਾਂ ਦੇ ਨਿਸ਼ਾਨੇ ਉੱਤੇ ਕੌਣ ਨੇ? ਉਹ ਗੁਰਸਿੱਖ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਾਨ ਲਈ ਲੜਦੇ ਆ, ਜਿਹੜੇ ਹੁਕਮਨਾਮਾ ਲਾਗੂ ਕਰਨ ਲਈ ਲੜਦੇ ਆ, ਤੇ ਉੱਪਰੋਂ ਬਾਦਲ ਦਲ ਵਾਲੇ ਕੀ ਕਹਿੰਦੇ ਆ? ਕਹਿੰਦੇ ਅਸੀਂ ਹੁਣ ਇਹਨਾਂ ਦਾ ਕੰਧਾ ਕਰ ਲਈਏ ਡੇਰੇ ਸਰਸੇ ਵਾਲਿਆਂ ਨੂੰ, ਅਸੀਂ ਇਹਨਾਂ ਡੇਰਾ ਪ੍ਰੇਮੀਆਂ ਨਾਲ ਅਸੀਂ ਤਾਂ ਵਰਤਣਾ। ਉੱਧਰੋਂ ਗਿਆਨੀ ਗੁਰਦਨ ਸਿੰਘ ਪਿੱਟ ਕੇ ਮਰ ਗਿਆ ਕਿ ਹੁਣ ਤਾਂ ਨਾ ਜਾਓ, ਤੇ ਜੇ ਗਏ ਤਾਂ ਕਾਰਵਾਈ ਹੋਊਗੀ, ਪਰ ਉਹਨੂੰ ਟਿੱਚ ਸਮਝਿਆ ਤੇ ਇਹ ਗਏ ਉੱਥੇ ਉਹਨਾਂ ਨਾਲ ਬਹਿ ਕੇ ਗੱਲ ਕਰਕੇ ਆਏ ਵੀ ਜੇ ਸਾਡੀ 2017 ਚ ਵੀ ਸਰਕਾਰ ਬਣ ਗਈ ਨਾ ਤਾਂ ਅਸੀਂ ਤੁਹਾਨੂੰ ਨਜ਼ਾਰੇ ਲਿਆਵਾਂਗੇ, ਪੰਜਾਬ ਦੇ ਵਿੱਚ ਡੇਰਾ ਮੁਖੀ ਦੇ ਪ੍ਰੋਗਰਾਮ ਕਰਾਵਾਂਗੇ। ਇਹ ਤਾਂ ਕਾਂਗਰਸ ਦਾ ਰਾਜ ਆ ਗਿਆ। ਜੇ ਕਿਤੇ ਬਾਦਲ ਦਾ ਰਾਜ ਆ ਜਾਂਦਾ ਤਾਂ ਜਿਵੇਂ ਚੌਰ ਸਦਮਾ ਗੋਲੀ ਚੱਲੀ, ਜਿਵੇਂ ਲੁਧਿਆਣੇ ਆਸ਼ੂਤੋਸ਼ ਦਾ ਪ੍ਰੋਗਰਾਮ ਕਰਾਉਣ ਦੇ ਨਾਂ ਤੇ ਸਿੱਖਾਂ ਨੂੰ ਭਾਈ ਦਰਸ਼ਨ ਸਿੰਘ ਲਹਿਰਾ ਸ਼ਹੀਦ ਹੋਇਆ, ਅਸੀਂ ਵੀ ਉਸ ਐਜੀਟੇਸ਼ਨ ਦੇ ਵਿੱਚ ਉਸ ਦਿਨ ਹਾਜ਼ਰ ਸੀਗੇ ਜਦੋਂ ਲੁਧਿਆਣੇ ਗੋਲੀ ਕਾਂਡ ਹੋਇਆ। ਉਦੋਂ ਮੇਰਾ ਜੇ ਕੇਸ ਚੱਲਦਾ ਸੀ, ਮੈਂ ਜ਼ਮਾਨਤ ਤੇ ਆ ਚੁੱਕਿਆ ਸੀਗਾ, ਦਸੰਬਰ ਮਹੀਨੇ ਦੀ ਗੱਲ ਆ 2009 ਦੀ। ਥਾਂ ਥਾਂ ਦੇ ਉੱਤੇ ਜਿਵੇਂ ਬਾਦਲ ਦਲ ਦੇ ਰਾਜ ਵਿੱਚ ਗੋਲੀ ਚੱਲੀ, ਸਿੱਖਾਂ ਦਾ ਘਾਣ ਹੋਇਆ, ਉਵੇਂ ਪੰਜਾਬ ਦੇ ਵਿੱਚ ਜੇਕਰ ਕਿਤੇ ਰਾਜ ਆ ਜਾਂਦਾ 2017 ਦੇ ਵਿੱਚ, ਇਹਨਾਂ ਨੇ ਕਹਿਣਾ ਸੀ ਡੇਰਾ ਸਰਸਾ ਦੇ ਮੁਖੀ ਦੇ ਪ੍ਰੋਗਰਾਮ ਕਰਾਉਣੇ ਆ, ਤੇ ਸਾਡੇ ਵਰਗਿਆਂ ਦੇ ਛਿੱਤਰ ਫਿਰਨਾ ਸੀ, ਅਸੀਂ ਰੋਕਣ ਜਾਣਾ ਸੀ। ਇਹ ਜਿਹੜੀ ਖੇਡ ਬਾਦਲ ਦਲ ਖੇਡ ਰਿਹਾ, ਇਹ ਚ ਪੰਥ ਕਿੱਧਰ ਜਾਵੇ ਕਿ ਕਿਹੜੇ ਖੂਹ ਚ ਡਿੱਗੇ ਪੰਥ? ਤੇ ਉੱਠ ਕੇ ਆ ਅਕਾਲ ਤਖ਼ਤ ਸਾਹਿਬ ਤੇ ਮੀਟਿੰਗਾਂ ਕਰਵਾ ਰਹੇ ਆ ਗਿਆਨੀ ਹਰਪ੍ਰੀਤ ਸਿੰਘ ਜੀ। ਵਿੱਚ ਵਿੱਚ ਕਦੇ ਕਦੇ ਬੜਾ ਪੰਥਕ ਜਿਹਾ ਬਣਨ ਦਾ ਜਜ਼ਬਾ ਪੈਦਾ ਹੁੰਦਾ, ਕਦੇ ਕਦੇ ਕਹਿਣਗੇ ਖਾਲਿਸਤਾਨ, ਕਦੇ ਕਦੇ ਕੋਈ ਹੋਰ ਚੰਗੀ ਗੱਲ, ਕਦੇ ਕਦੇ ਮੱਤਾਂ ਬੜੀਆਂ ਦਿੰਦੇ ਆ। ਅਖੇ ਜੀ ਸੰਸਥਾਵਾਂ ਮਹਾਨ ਨੇ, ਸੰਸਥਾਵਾਂ ਦੇ ਵਿੱਚ ਬੈਠੇ ਬੰਦੇ ਗਲਤ ਹੋ ਗਏ ਤਾਂ ਸੰਸਥਾਵਾਂ ਨਾ ਭੰਡੋ, ਬਹੁਤ ਵਧੀਆ ਗੱਲ ਆ ਗਿਆਨੀ ਹਰਪ੍ਰੀਤ ਸਿੰਘ ਜੀ। ਪਰ ਆਹ ਜਿਹੜਾ ਚੱਜ ਤੁਸੀਂ ਫੜ ਲਿਆ, ਤੁਸੀਂ ਉੱਥੇ ਬੈਠ ਕੇ ਸਿੱਖ ਬੱਚਿਆਂ ਨੂੰ ਭੰਡੀ ਭੰਡਣ ਦਾ ਇੱਕ ਪਲੇਟਫਾਰਮ ਦੇ ਰਹੇ ਹੋ। ਜੇਕਰ ਵਾਕਿਆ ਹੀ ਰੁਪਿੰਦਰ ਸਿੰਘ ਨੇ ਨੇਫੇ ਚ ਸਰੂਪ ਦੇ ਅੰਗ ਪਾਏ ਨੇ ਤਾਂ ਬੜੀ ਭਾਰੀ ਬੇਅਦਬੀ ਆ, ਤੁਸੀਂ ਸੁਣ ਕੇ ਚੁੱਪ ਕਿਵੇਂ ਕਰ ਗਏ? ਜਿਹੜਾ ਇਹ ਸੀਗਾ DIG ਖੱਡਣਾ, ਇਹ ਗੱਲ ਸੁਣ ਕੇ ਜਾਂ ਪੁਲਿਸ ਵਾਲੇ ਚੁੱਪ ਕਿਵੇਂ ਕਰ ਗਏ? ਜੇ ਇਹ ਸਿੱਖ ਜਜ਼ਬੇ ਤਹਿਤ ਉਹਨਾਂ ਨੂੰ ਗੋਲੀਆਂ ਨਹੀਂ ਮਾਰਨ ਜੋਗੇ ਸੀ ਤਾਂ ਘੱਟੋ ਘੱਟ ਇੰਨਾ ਕੁ ਤਾਂ ਕਰਦੇ ਕਿ ਉਹਨਾਂ ਤੇ ਪਰਚਾ ਦਰਜ ਕਰਾਉਂਦੇ ਵੀ ਤੁਸੀਂ ਨੇਫੇ ਚ ਸਰੂਪ ਦੇ ਅੰਗ ਦੇ ਵੀ ਫਿਰਦੇ ਸੀ, 295 ਤਾਂ ਤੁਹਾਡੇ ਤੇ ਵੀ ਲੱਗਦੀ ਹੈ। ਨਾ ਉਹਨਾਂ ਤੇ ਕੋਈ ਕਾਰਵਾਈ ਤੁਸੀਂ ਉਦੋਂ ਕੀਤੀ, ਨਾ ਅੱਜ ਕਰਵਾ ਰਹੇ ਹੋ, ਪਰ ਲੋਕਾਂ ਨੂੰ ਕਹਿ ਰਹੇ ਹੋ, ਦੁਨੀਆਂ ਨੂੰ ਭੜਕਾ ਰਹੇ ਹੋ ਵੀ ਰੁਪਿੰਦਰ ਸਿੰਘ ਵਰਗਿਆਂ ਨੂੰ ਤੁਸੀਂ ਲੋਕੋ ਆਪ ਮਾਰ ਦਿਓ, ਆਪ ਇਹਨਾਂ ਨੂੰ ਨੁਕਸਾਨ ਕਰ ਦਿਓ। ਉਹ ਨੌਜਵਾਨ ਉਸ ਧੜੇ ਚ ਨੇ, ਉਸ ਧਿਰ ਚ ਨੇ ਜਿਹੜੀ ਧਿਰ ਨੇ ਡੇਰਾ ਸਰਸਾ ਦਾ ਵਿਰੋਧ ਕੀਤਾ, ਜਿਨ੍ਹਾਂ ਨੇ ਹੁਕਮਨਾਮੇ ਦੀ ਪਾਲਣਾ ਕੀਤੀ, ਜਿਨ੍ਹਾਂ ਨੇ ਅਕਾਲ ਤਖ਼ਤ ਸਾਹਿਬ ਦੀ ਸਿੱਖੀ ਦੀ ਸੇਵਾ ਕੀਤੀ, ਪਰ ਇਹ ਆਪਦੀਆਂ ਡੇਰਾ ਸਰਸਾ ਵਾਲਾ ਦੀਆਂ ਵੋਟਾਂ ਪੱਕੀਆਂ ਕਰਨ ਲਈ, ਇਹ ਜਿਹੜਾ ਖੱਡਣਾ ਹੈਗਾ ਆਪਦੇ ਮੁੰਡੇ ਦੀ ਟਿਕਟ ਪੱਕੀ ਕਰਨ ਲਈ, ਇਹ ਕੀ ਡਰਾਮੇ ਚੱਲ ਰਹੇ, ਕੀ ਹੋ ਰਿਹਾ? ਕੱਲ ਬੋਧ ਸੰਘ ਵਾਲੇ ਸਮਾਗਮ ਦੇ ਵਿੱਚ ਵੀ ਇਹ ਚਰਚਾ ਚੱਲੀ, ਅਸੀਂ ਉੱਥੇ ਸਾਹਿਬ ਤੇ ਬਹਿ ਕੇ ਗੱਲ ਕੀਤੀ। ਮੈਂ ਮੰਨਦਾ ਹੈ ਕਿਸੇ ਬੰਦੇ ਦੀ, ਜਿਵੇਂ ਕਹਿੰਦੇ ਆ ਸਹੁੰ ਖਾਈਏ ਆਪਦੇ ਜੀ ਦੀ, ਸਹੁੰ ਖਾਈਏ ਨਾ ਪੁੱਤ ਦੀ ਨਾ ਧੀ ਦੀ, ਤੇ ਅਸੀਂ ਆਪਾਂ ਮੰਨ ਲੈਂਦੇ ਹਾਂ ਕਿ ਰੁਪਿੰਦਰ ਸਿੰਘ ਦੇ ਜੀਵਨ 'ਚ ਜਾਂ ਉਹ ਤੋਂ ਕੁਛ ਗਲਤੀਆਂ ਗੜਬੜਾਂ ਹੋਈਆਂ ਹੋਣਗੀਆਂ, ਫਿਰ ਉਹਦੇ ਲਈ ਕਾਨੂੰਨੀ ਤੌਰ ਤੇ ਸਜ਼ਾ ਬਣਦੀ। ਚਲੋ ਕਾਨੂੰਨ ਵਾਲੀ ਗੱਲ ਛੱਡੋ, ਜੇਕਰ ਉਹਨੇ ਵਾਕਈ ਕਤਾਈ ਕੀਤੀ ਆ, ਉਹ ਅਕਾਲ ਤਖ਼ਤ ਤੇ ਸੱਦੋ। ਹੁਣ ਤਾਂ ਉਹ ਆਪ ਕਹਿੰਦਾ ਕਿ ਮੇਰਾ ਸਿਰ ਧੋਣ ਤੋਂ ਵੱਖ ਕਰ ਦਿਓ, ਜੇਕਰ ਮੈਂ ਇਹ ਹਰਕਤ ਕੀਤੀ ਆ, ਲਿਖਾਓ ਉਹਦੇ ਤੋਂ। ਬੜੇ ਗੁਰੂ ਦੀ ਕਿਰਪਾ ਨਾਲ ਸਿੰਘ ਨੇ ਜਿਹੜੇ ਕਹਿਣਗੇ ਕਿ ਜੇਕਰ
ਇਹ ਲਿਖ ਕੇ ਦੇਵੇ ਕਿ ਕਾਰਵਾਈ ਨਹੀਂ ਹੋਊਗੀ ਅਸੀਂ ਸਿਰ ਤੋਂ ਵਾਕਈ ਇਹ ਗੱਲ ਹੋਣੀ ਚਾਹੀਦੀ ਹੈ ਇਹ ਮਸਲਾ ਨਿਬੜਨਾ ਚਾਹੀਦਾ ਪਿਛਲੇ 6 ਸਾਲਾਂ ਤੋਂ ਲਗਾਤਾਰ ਉਸ ਨੌਜਵਾਨ ਦੇ ਖਿਲਾਫ ਕੁਝ ਬੰਦੇ ਜਿਹੜੇ ਪੇੜ ਨੇ ਉਹ ਲਗਾਤਾਰ ਉਹਦੇ ਖਿਲਾਫ ਲਿਖਦੇ ਅੱਜ ਇਹ ਗੱਲ ਬਣ ਗਈ ਔਰ ਇਹ ਤਾਂ ਕਿਸੇ ਦੇ ਖਿਲਾਫ ਵੀ ਇਹ ਠੀਕ ਆ ਕਿ ਆਪਾਂ ਸਿਆਸੀ ਤੌਰ ਤੇ ਅੱਡ ਅੱਡ ਖਿਆਲਾਤਾਂ ਦੇ ਹੋ ਸਕਦੇ ਹਾਂ ਆਪਾਂ ਅੱਡ ਅੱਡ ਵਿਚਾਰਧਾਰਾਵਾਂ ਵਾਲੇ ਹੋ ਸਕਦੇ ਹਾਂ ਪਰ ਇੰਨੇ ਗੜਕੇ ਹੋਏ ਇਲਜ਼ਾਮ ਲਾਉਣੇ ਜਿਹੜਾ ਇਲਜ਼ਾਮ ਪੰਥ ਲਾਉਂਦਾ ਕਿ ਡੇਰਾ ਸਰਸਾ ਦੇ ਬੰਦਿਆਂ ਨੂੰ ਬਚਾਉਣ ਲਈ ਬਾਦਲ ਦਲ ਨੇ ਕੋਈ ਜਿਹੜਾ ਹੈਗਾ ਹੀਲਾ ਵਸੀਲਾ ਨਹੀਂ ਛੱਡਿਆ ਹਾਂ ਵਰਤਿਆ ਸੱਚਾ ਇਲਜ਼ਾਮ ਆ ਤੁਸੀਂ ਡੇਰਾ ਸਰਸਾ ਨੂੰ 2007 ਤੋਂ ਲਗਾਤਾਰ ਪ੍ਰੋਟੈਕਟ ਕੀਤਾ ਤੁਸੀਂ ਡੇਰਾ ਸਰਸਾ ਦੀ ਵੋਟ ਲੈਣ ਲਈ ਉਹਨਾਂ ਦੇ ਨਾਲ ਪੂਰਾ ਸਹਿਚਾਰ ਰੱਖਿਆ ਔਰ ਤੁਸੀਂ ਇਕੱਲਿਆਂ ਨੇ ਨਹੀਂ ਜਿੰਨੇ ਸਿਆਸੀ ਦਲ ਨੇ ਆ ਨਵਜੋਤ ਸਿੱਧੂ ਵੀ ਤੁਰਿਆ ਫਿਰਦਾ ਸੀ ਇਹਦੀਆਂ ਵੀ ਫੋਟੋਆਂ ਹੈਗੀਆਂ ਹੋਰ ਵੀ ਬੜੇ ਤੁਰੇ ਫਿਰਦੇ ਸੀ ਕਾਂਗਰਸ ਵੀ ਜਾਂਦੀ ਸੀ ਸਾਰੇ ਜਾਂਦੇ ਸੀ ਪਰ ਤੁਸੀਂ ਵੀ ਗਏ ਤੁਸੀਂ ਆਪਦੇ ਆਪ ਨੂੰ ਪੰਥਕ ਕਹਿੰਦੇ ਹੋ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਜੀ ਪੰਥਕ ਨੇ ਤੇ ਆਹ ਤੁਹਾਡਾ ਹਾਲ ਆ ਕਿ ਤੁਸੀਂ ਸਿੱਖਾਂ ਦੀਆਂ ਭਾਵਨਾਵਾਂ ਦੇ ਉਲਟ ਡੇਰਾ ਸਰਸਾ ਜਾਂਦੇ ਰਹੇ ਡੇਰਾ ਸਰਸਾ ਵਾਲਿਆਂ ਦੇ ਨਾਲ ਤੁਸੀਂ ਖੜੋ ਉਹਨਾਂ ਨੂੰ ਪੂਰੀ ਖੁੱਲ ਦਿਓ ਮਾਲਵੇ ਦੇ ਵਿੱਚ ਉਸ ਇਲਾਕੇ ਦੇ ਵਿੱਚ ਜਿੱਥੇ ਡੇਰਾ ਸਰਸਾ ਦਾ ਪ੍ਰਭਾਵ ਸੀ ਉੱਥੇ ਕਹਿੰਦੇ ਕਹਾਉਂਦੇ ਗੁਰਸਿੱਖ ਜਿਹੜੇ ਸੀ ਉਹਨਾਂ ਨੂੰ ਪੁਲਿਸ ਅਫਸਰ ਕਹਿੰਦੇ ਸੀ ਸਾਨੂੰ ਉੱਪਰੋਂ ਹੁਕਮ ਆ ਬਾਪੂ ਜੀ ਉੱਪਰੋਂ ਹੁਕਮ ਆ ਚੰਡੀਗੜ੍ਹ ਸਾਨੂੰ ਮਜਬੂਰੀ ਆ ਤੁਸੀਂ ਬਚਿਓ ਜੇ ਤੁਹਾਡਾ ਨਾਂ ਇਹ ਸਾਨੂੰ ਦੇ ਗਏ ਸਾਨੂੰ ਇਹ ਆ ਕਿ ਡੇਰਾ ਸਰਸੇ ਵਾਲੇ ਜਿਹਦਾ ਮਰਜ਼ੀ ਨਾਂ ਦੇ ਜਾਣ ਉਹਦੇ ਖਿਲਾਫ ਕਾਰਵਾਈ ਕਰਨੀ ਆ ਢੁੱਡੀ ਕੇ ਪਿੰਡ ਦੇ ਕਹਿੰਦੇ ਕਹਾਉਂਦੇ ਅਕਾਲੀ ਪੱਖੀ ਬੰਦੇ ਸੀ ਉਹਨਾਂ ਨੂੰ ਪੁਲਿਸ ਵਾਲਿਆਂ ਨੇ ਕਹਿਤਾ ਕਿ ਕਾਰਵਾਈ ਤਾਂ ਤੁਹਾਡੇ ਤੇ ਹੋਣੀ ਹੋਈ ਆ ਤੁਸੀਂ ਅਸੀਂ ਤੁਹਾਨੂੰ ਥੋੜ੍ਹਾ ਜਿਹਾ ਵਿਚਾਲੇ ਗ੍ਰੇ ਏਰੀਆ ਦੇ ਦਿੰਦੇ ਹਾਂ ਜਮਾਨਤ ਦੀ ਐਪਲੀਕੇਸ਼ਨ ਦੇ ਦਿਓ ਤੁਹਾਡੀ ਜਮਾਨਤ ਹੋ ਜੂ ਪਰਚਾ ਤਾਂ ਹੁਣ ਹੋ ਗਿਆ ਹੋਣਾ ਹੀ ਹੈ ਇੰਨੀ ਜ਼ਿਆਦਾ ਉਹਨਾਂ ਦੀ ਹਵਾ ਬਣਾ ਦਿੱਤੀ ਇੰਨੀ ਜ਼ਿਆਦਾ ਉਹਨਾਂ ਨੂੰ ਪ੍ਰਭਾਵਸ਼ਾਲੀ ਬਣਾ ਦਿੱਤਾ ਇੰਨੀ ਤਾਕਤ ਦੇ ਦਿੱਤੀ ਅਮਿੰਦਰਪਾਲ ਬਿੱਟੂ ਤਾਂ ਉੱਥੇ ਡੀਸੀ ਜਿਵੇਂ ਲੱਗਿਆ ਹੁੰਦਾ ਏਦਾਂ ਹੁੰਦਾ ਸੀ ਜਿਹੜਾ ਬਾਅਦ ਸਿੰਘਾਂ ਨੇ ਜੇਲ੍ਹ ਚ ਰਗੜਿਆ ਡੇਰਾ ਸਰਸਾ ਦੇ ਇਹਨਾਂ ਬੰਦਿਆਂ ਨੇ ਸਾਡੇ ਇਸ਼ਟ ਦੀ ਬੇਅਦਬੀ ਕੀਤੀ ਬਾਦਲ ਦਲ ਖਾਮੋਸ਼ ਆ ਉਹਨਾਂ ਦੇ ਬਾਰੇ ਜਦੋਂ ਤੱਕ ਨਹੀਂ ਸੀ ਪਤਾ ਗੱਲ ਮੰਨ ਲਈ ਪਰ ਜਦੋਂ ਭਾਈ ਧਿਆਨ ਸਿੰਘ ਮੰਡ ਮੋਰਚੇ ਤੇ ਬਰਗਾੜੀ ਤੇ ਬੈਠਿਆ ਤਾਂ ਉਦੋਂ ਉਹਨਾਂ ਦਿਲਾਂ 'ਚ ਖਬਰ ਆਈ ਤੇ ਸਾਰੀ ਗੱਲ ਨੰਗੀ ਹੋਈ ਕਿ ਕਿਹਨੇ ਕੀ ਕੀਤਾ ਸਾਰੇ ਪੱਖ ਨੰਗੇ ਹੋਏ ਕਿ ਕਿਵੇਂ ਕੋਟਕਪੂਰੇ ਤੋਂ ਕੋਟਕਪੂਰੇ ਵਾਲਾ ਸੰਨੀ ਤੇ ਫਰੀਦਕੋਟ ਵਾਲਾ ਨੀਲਾ ਮੁੰਡੇ ਦਾ ਨਾਮ ਇਹ ਦੋਨੇ ਜਾਣੇ ਬੁਰਜ ਜਵਾਹਰ ਕੇ ਗਏ ਆ ਤੇ ਉੱਥੋਂ ਗੁਰਦੁਆਰਾ ਸਾਹਿਬ ਤੋਂ ਸਰੂਪ ਚੋਰੀ ਕੀਤਾ ਤੇ ਇਸ ਗੱਲ ਬਾਰੇ ਉਹ ਜਿਹੜਾ ਗੁਰਦੇਵ ਸਿੰਘ ਜੀ ਦੀ ਦੁਕਾਨ ਸੀ ਗੁਰਦੁਆਰਾ ਸਾਹਿਬ ਦੇ ਮੂਹਰੇ ਉਹ ਚੰਗੀ ਤਰ੍ਹਾਂ ਉਹਨੂੰ ਪਤਾ ਸੀ ਉਹਨੂੰ ਬਾਅਦ ਵਿੱਚ ਕਿਸੇ ਨੇ ਗੋਲੀ ਮਾਰ ਦਿੱਤੀ ਪਰ ਉਹਦੀ ਘਰਵਾਲੀ ਨੂੰ ਉਹਦੇ ਟੱਬਰ ਨੂੰ ਪੂਰੀ ਤਰ੍ਹਾਂ ਪ੍ਰੋਟੈਕਟ ਕਰਨ ਦੇ ਲਈ ਉਹਨੂੰ ਨੌਕਰੀ ਕਿਹਨੇ ਦਿੱਤੀ ਬਾਦਲ ਦਲ ਨੇ ਦਿੱਤੀ ਬਾਦਲ ਸਰਕਾਰ ਨੇ ਦਿੱਤੀ ਉਹ ਡੇਰਾ ਪ੍ਰੇਮੀ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੀ ਘਟਨਾ ਦੇ ਵਿੱਚ ਇਨਵੋਲਵ ਆ ਬੰਦਾ ਤੇ ਉਹਨੂੰ ਜਿਹੜਾ ਕੋਈ ਗੁਰੂ ਦਾ ਨਾਲ ਤਾਂ ਸੋਭਾ ਲਾਉਂਦਾ ਫਿਰਦਾ ਤੇ ਇਹ ਬਾਦਲ ਸਰਕਾਰ ਉਹਨੂੰ ਨੌਕਰੀਆਂ ਦੇ ਰਹੀ ਆ ਤੇ ਪੁਲਿਸ 'ਚ ਕਰ ਲਈ ਉਹਦੀ ਘਰ ਵਾਲੀ ਤੇ ਜਿਹੜੇ ਸੰਨੀ ਨੇ ਤੇ ਫਰੀਦਕੋਟ ਵਾਲੇ ਨੀਲੇ ਨੇ ਸਰੂਪ ਚੋਰੀ ਕੀਤਾ ਉਹ ਲਿਆ ਕੇ ਬਲਜੀਤ ਦੇ ਸਿੱਖਾਂ ਵਾਲੇ ਦੇ ਘਰੇ ਰੱਖਿਆ ਉੱਥੇ ਡੱਗੋ ਰਮਾਣੇ ਵਾਲਾ ਸ਼ਕਤੀ ਨਾਲ ਆਇਆ ਉਹਨਾਂ ਨੇ ਪਾੜ ਕੇ ਗਲੀਆਂ 'ਚ ਖਿਲਾਰਿਆ ਤੇ ਫਿਰ ਜਿਹੜੇ ਪੋਸਟਰ ਬਣਾ ਕੇ ਲਾਏ ਉਹ ਸਾਰੇ ਇਕੱਲੇ ਇਕੱਲੇ ਬੰਦੇ ਦਾ ਨਾਂ ਇਕੱਲੀ ਇਕੱਲੀ ਗੱਲ ਜਦੋਂ ਜ਼ਾਹਿਰ ਹੋ ਚੁੱਕੀ ਆ ਉਦੋਂ ਤੋਂ ਅੱਜ ਤੱਕਰ ਡੇਰਾ ਸਰਸਾ ਦੇ ਬੰਦਿਆਂ ਦੇ ਖਿਲਾਫ ਜਦੋਂ ਇਕੱਲਾ ਇਕੱਲਾ ਤੱਥ ਉਜਾਗਰ ਹੋ ਚੁੱਕਿਆ ਤਾਂ ਬਾਦਲ ਦਲ ਦੇ ਇੱਕ ਵੀ ਲੀਡਰ ਦਾ ਇੱਕ ਵੀ ਬੰਦੇ ਦਾ ਆਮ ਪੇਂਡੂ ਜਿਹੜਾ ਉਹਨਾਂ ਦਾ ਕੇਡਰ 'ਚ ਵਾ ਉਹਨੂੰ ਤੋਂ ਲੈ ਕੇ ਉੱਪਰ ਤੱਕ ਕਦੇ ਸਟੇਟਮੈਂਟ ਕਦੇ ਬਿਆਨ ਨਹੀਂ ਆਇਆ ਤੇ ਡੇਰਾ ਸਰਸਾ ਦਾ ਇੰਨਾ ਹੇਰ ਤੇ ਗਿਆਨੀ ਜੀ ਕਹਿੰਦੇ ਹਰਪ੍ਰੀਤ ਸਿੰਘ ਜੀ ਕਹਿੰਦੇ ਜੀ ਇਹ ਪੰਥਕ ਨੇ ਜਿਹੜੇ ਡੇਰਾ ਸਰਸਾ ਦਾ ਸ਼ਰਮ ਪੱਕ ਲੈ ਰਹੇ ਨੇ ਆਸ਼ੂਤੋਸ ਦਾ ਪੱਖ ਇਹ ਲੈਂਦੇ ਆ ਭਨਿਆਰੇ ਵਾਲੇ ਦੇ ਪੱਖ 'ਚ ਇਹ ਖੜੇ ਸੀ ਨਰਕਧਾਰੀਆਂ ਦੇ ਪੱਖ 'ਚ ਇਹ ਖੜੇ ਸੀ ਹਰ ਸਿੱਖੀ ਦੇ ਦੁਸ਼ਮਣ ਦੇ ਨਾਲ ਇਹਨਾਂ ਦੀਆਂ ਫੋਟੋਆਂ ਨੇ ਇਹ ਬੰਦੇ ਕਹਿੰਦੇ ਜੀ ਅਸੀਂ ਪੰਥਕ ਇਹ ਲੋਕਾਂ ਨੇ ਇੱਥੇ ਜਿਹੜੀ ਆ ਮੀਟਿੰਗ ਕੀਤੀ ਆ ਉਹਦੇ ਵਿੱਚ ਜੋ ਇਹਨਾਂ ਨੇ ਸਿੱਖ ਜਥੇਬੰਦੀਆਂ ਤੇ ਦੋਸ਼ ਲਾਏ ਜੋ ਰੁਪਿੰਦਰ ਸਿੰਘ ਉੱਤੇ ਦੋਸ਼ ਲਾਏ ਹੋਰਨਾਂ ਨੌਜਵਾਨਾਂ ਤੇ ਦੋਸ਼ ਲਾਏ ਉਹਦੇ ਕਰਕੇ ਪੰਥ ਵਿੱਚ ਬੜੀ ਖਲਬਲੀ ਮੱਚੀ ਹੋਈ ਆ ਕਿ ਜਿਹੜੇ ਬੀਬੀ ਜਗੀਰ ਕੌਰ ਨੇ ਤੇ DIG ਖੱਟੜੇ ਨੇ ਇਲਜ਼ਾਮ ਲਾਏ ਨੇ ਉਹਨਾਂ ਦੇ ਖਿਲਾਫ ਉਧਰੋਂ ਹਰਜਿੰਦਰ ਸਿੰਘ ਮਾਝੀ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਚੈਲੰਜ ਕੀਤਾ ਰੁਪਿੰਦਰ ਸਿੰਘ ਉਹਨਾਂ ਨੇ ਵੀ ਚੈਲੰਜ ਕੀਤਾ ਪੰਤਪ੍ਰੀਤ ਸਿੰਘ ਗਿਆਨੀ ਕੇਵਲ ਸਿੰਘ ਤੇ ਚੰਦੜ ਸਾਹਿਬ ਤੇ ਆ ਜਿਹੜੇ
पंज प्यारे अकाल तख्त साहब तो जिन्होंने आपके फर्ज निभाए ने यह सारे भाई सतनाम सिंह झंझिया होनी भाई सतनाम सिंह खंडे वाला इन्हों सारिया ने भी जोड़ा है आपो अपने ढंग तरीके बीबी जगीर कौर के डी आई जी खदड़े के जोड़े इल्जाम लाए ने उन्हों का जवाब देने दे उपराले किए है। इस वे कोई पंथक धिर या पंथक शख्सियत नहीं बची जिन्हें बीबी जगीर कौर और डी आई जी खदड़े वालों लाए हुए इल्जाम का खंडन ना किया हो पर यह गल समझ की बड़ी लोड़ आ कि ज्ञानी हरप्रीत सिंह यह कटवैर करने की की लोड़ पैगी सी यह प्लेटफॉर्म बना के उत्थे सिखां दे जिहड़े गुरसिख ने उन्हां दे खिलाफ माहौल सिरजना उन्हां नूं इन्ना माड़ा चंगा करवाउणा हुण उहदे नाल मेरी गल हुई जिहड़ा रुपिंदर सिंह आ वह चाहते हैं कि असीं इक चिट्ठी बना के इहनूं दईए अकाल तख्त साहिब दे जथेदार नूं इहनूं कहीए कि तुहाडी हाजरी च साडे खिलाफ आह कुछ कहा गया जे इह सच वा ते इहदी तफतीश करो ते साडे सबूत साबित करके संगत दे सामने फिर जिहड़ी बेशक साडे जिहड़े सिर वा उह धौण तों वख कर दित्ती जावे की फिर ज्ञानी हरप्रीत सिंह अकाल तख्त साहिब दी जिहड़ी शान आ उहनूं बरकरार रख सकणगे जे तां डी आई जी खदड़ा झूठ बोलिया उहदे खिलाफ की कार्रवाई करनगे ते जे वाकई इस जिहड़ा हैगा इल्जाम आ सच्चा है खदड़े दा ते इह जिहड़ा रुपिंदर सिंह आ वाकई दोषी आ कि इहदे खिलाफ बनदी कार्रवाई करोगे असीं तां चाहवांगे कि जे रुपिंदर सिंह दोषी आ बेशक दी टंग दित्ता जाए रुपिंदर सिंह की जिहड़ा भी कोई बंदा साडे इष्ट दे मुतालक गलत आ असीं नहीं चाहते हैगे कि उहदे नाल कोई लिहाज होवे बेशक दी सगा भरा होवे साडे लई बाकी सारा कुछ पिछों आ जिहड़ियां सांझां आउंदियां दोस्तियां आउंदियां ने संबंध होंदे ने इह सारे पिछों आ साडे लई साडे इष्ट दी अदा अदब सत्कार सब तों वड्डा साडे लई साडा इष्ट सब तों वड्डा सो जिहड़ा ज्ञानी हरप्रीत सिंह ने यह मीटिंग करके एक छिंगड़ी छेड़ दिती है वह हुण लम्मा अरसा चलूगी सब तो अहम ते जरूरी गल है जिहड़ी वह यह आ कि यह जिहड़े नौजवान ने असल विच जिहड़ियां पंथक सफां दे विच नौजवान शक्ति नौजवान नौ काम करते हैं ना उन्होंने डीमोरलाइज कर प्लस आ जिहड़े साडियां कौमी शख्सियतां ने इन्हां नूं देवता पाउण दा इह एजेंडा सी जिहड़ा कोर्ट को अज ते मीटिंग हुई आ भाई हरप्रीत सिंह ने जिहड़ी रखी तो इस मीटिंग दे जिहड़े नतीजे आ ओह कौम लई माड़े निकले आ ते जिहो जिहियां जिहो जिहे इह मीटिंगां करके जे कौम दीआं वीडियो च बट्टे पाउणे आ जे पंथ नूं पाटोधार करना आपसी खाना जंगी वधाउणी आ तां ज्ञानी हरप्रीत सिंह जी असीं तां आस करदे आं कि अकाल तख्त साहिब जोड़न वाला काम करदा हुंदा अकाल तख्त साहब के जा किसी भी तख्त के जथेदार की आम सिख की भी बड़िया गुरबाणी दी गल्लां जी सानू सुणाउंदे हुंदे हो गुरमुख बैसो सफा बसाए बिछाए बड़िया एकता इतफाक दी कहानियां पाउंदे हो ते बोली हमेशा उन्हां बादलकां दी बोलदे हैं जिन्हां ने पंथ का बेड़ा डोब दिता जिवें कहिंदे आ ना कि आक्सीजन वाला जिहड़ा पाइप सी बजुर्ग दा उहदे ते पैर रख के खड़ा की जेकर पंथ ने बजना तो बजना जे बादल दल पासे हो जू बादल परिवार पासे हो जू खालसा पंथ लई बहुत ही भयानक ते संताप भरे ये दिन ने आने वाले दिनों दे विच ये जिहड़े मसले ने ये होर ज्यादा उलझणगे क्योंकि बादल दल नूं पुलिस वालियां नूं मीडिया कर्मचारी जिहड़े इन्हां दे पक्ष च ने ते डेरे वाले इन्हां सब नूं इस गल की गरंटी है कि 2015 तो जिदन बेअदबी हुई उदन तो लैके जिदन साडी सरकार गई आ 2017 तक असीं इन्ना क सबूतां दे नाल छेड़छाड़ कर लई आ कि हुण ना तां डेरा प्रेमियां नूं बेअदबी दे दोषां विच सज़ा हो सकदी है ते ना ही उन्हां बुच्चर ते जालम पुलिसियां नूं सज़ावां हो सकदियां जिन्हां ने गोलियां मारियां जिन्हां ने डांगा मारियां सो जदों बादल दल नूं जदों पुलिस वालियां नूं जदों डेरा प्रेमियां नूं एडिया गरंटियां ने तां फिर हत्था पैरां च कातों आए फिरदे आ दो साल तुसीं इही कुछ कीता जिहड़ा तुहाडा राज रिहा 2015 तों 2017 तक ते हुण जदों समुच्चा सिख जगत इस
ਵਿਵਸਥਾ ਦੇ ਵਿੱਚ ਬੜਾ ਉਲਝਾ ਚ ਪਿਆ ਹੋਇਆ ਕਿ ਅਸੀਂ ਤਾਂ ਕਾਂਗਰਸ ਸੱਤਾ ਚ ਲਿਆਂਦੀ ਕਿ ਸ਼ਾਇਦ ਇਹ ਇਨਸਾਫ ਦੇਣਗੇ, ਹੁਣ ਕਾਂਗਰਸ ਵਾਲੇ ਵੀ ਭੱਜ ਗਏ। ਇੱਕ ਪਾਸੇ ਤਾਂ ਸਿੱਖਾਂ ਨੂੰ ਕੋਈ ਰਾਹ ਨਹੀਂ ਦਿਖ ਰਿਹਾ, ਸੱਚੀ ਗੱਲ ਨਹੀਂ ਦਿਖ ਰਿਹਾ, ਐਵੇਂ ਆਪਦੇ ਆਪ ਨੂੰ ਤਰਵਾਸਾ ਦੇਣਾ, ਝੂਠ ਬੋਲਣਾ ਇਹ ਹੋਰਾਂ ਦੀ ਗੱਲ ਹੁੰਦੀ ਆ, ਇਹ ਸਾਡਾ ਸਵਾਲ ਨਹੀਂ ਹੈ। ਸਾਫ਼ ਗੱਲ ਹੈ ਕਿ ਜਿਹੜੀ ਬੇਅਦਬੀ ਹੋਈ ਆ ਉਹ ਬਰਗਾੜੀ ਵਾਲੀ ਦੀ ਇਕੱਲੀ ਦੀ ਗੱਲ ਨਹੀਂ, ਜਿਹੜੇ 300 ਦੇ ਲਾਗੇ ਬੇਅਦਬੀਆਂ ਪੰਜਾਬ 'ਚ ਹੋ ਚੁੱਕੀਆਂ ਇਸ ਵੇਲੇ ਤੱਕ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀਆਂ, ਤੇ ਹਰ ਵਾਰੀ ਪੂਰਾ ਕੋਸ਼ਿਸ਼ ਕੀਤੀ ਜਾਂਦੀ ਆ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਾ ਹੋ। ਜਿਹੜੀ ਪਿਰਤ ਬਾਦਲ ਦਲ ਨੇ ਬਰਗਾੜੀ ਕਾਂਡ ਮੌਕੇ ਪਾਈ, ਉਹ ਪਿਰਤ ਅੱਜ ਵੀ ਪੁਲਿਸ ਦੀ ਬਰਕਰਾਰ ਆ ਕਿ ਕਿਸੇ ਵੀ ਦੋਸ਼ੀ ਨੂੰ ਸਜ਼ਾ ਨਹੀਂ ਹੋਣ ਦੇ। ਹੁਣ ਇਸ ਮਾਹੌਲ ਵਿੱਚ ਆਮ ਸਿੱਖ ਦਾ ਦਿਲ ਰੋਂਦਾ, ਸੰਤਾਪ ਭੋਗਦਾ ਕਿ ਅਗਲੇ ਇੱਥੇ ਹੋਰ ਧਰਮ ਨੇ, ਹੋਰ ਕੌਮਾਂ ਨੇ ਸੁਖੀ ਵੱਸਦੇ ਤੇ ਸਾਡਾ ਹੋਰ ਤਾਂ ਗੱਲਾਂ ਦੀਆਂ ਗੱਲਾਂ, ਸਾਡੇ ਜਿਹੜੇ ਇਸ਼ਟ ਵਾ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ, ਉਹਨਾਂ ਦੀ ਰਾਖੀ ਵੀ, ਉਹਨਾਂ ਦੀ ਬੇਅਦਬੀ ਨਿੱਤ ਹੋ ਰਹੀ। ਸੋ ਇਹੋ ਜਿਹੇ ਮਾਹੌਲ ਵਿੱਚ ਚੰਗਾ ਤਾਂ ਇਹ ਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਅਕਲ ਨੂੰ ਹੱਥ ਮਾਰਨ, ਬਾਦਲ ਦਲ ਦੇ ਭੌਂਪੂ ਨਾ ਬਣਨ। ਚੰਗੀ ਗੱਲ ਤਾਂ ਇਹ ਆ ਕਿ ਬਾਦਲ ਦਲ ਨਾਲ ਸੰਬੰਧਿਤ ਜਿਹੜੇ ਲੀਡਰ ਨੇ, ਉਹਨਾਂ ਦੇ ਪਰਿਵਾਰ ਦੇ ਮੈਂਬਰ, ਉਹਨਾਂ ਦੇ ਬੱਚੇ, ਉਹਨਾਂ ਦੀਆਂ ਬੱਚੀਆਂ, ਉਹਨਾਂ ਦੇ ਰਿਸ਼ਤੇਦਾਰ, ਯਾਰ ਦੋਸਤ, ਉਹਨਾਂ ਨੂੰ ਲਾਹਨਤਾਂ ਪਾਉਣ ਕਿ ਆਹ ਵੋਟਾਂ ਵੋਟਾਂ ਤਾਂ ਚੱਲਦੀਆਂ ਆਉਂਦੀਆਂ ਰਹਿੰਦੀਆਂ ਨੇ, ਸੱਤਾ ਤਾਂ ਆਈ ਗਈ ਚੀਜ਼ ਆ, ਇੱਥੇ ਕੋਈ ਰਿਹਾ ਨਹੀਂ, ਐਡੇ ਐਡੇ ਰਾਜੇ ਰਜਵਾੜੇ ਧਰਤੀ ਤੋਂ ਹੋ ਕੇ ਚਲੇ ਗਏ, ਕਾਹਦੇ ਲਈ ਇੰਨਾ ਧੰਦ ਪਿੱਟਦੇ ਹੋ, ਕਾਹਦੇ ਲਈ ਸਿੱਖੀ ਦੇ ਦੁਸ਼ਮਣਾਂ ਨਾਲ ਸਾਂਝ ਪਾਈ ਫਿਰਦੇ, ਕਾਹਦੇ ਲਈ? ਆ ਕਾਂਗਰਸ ਜਿਹੜੀ ਆ ਬੇਅੰਤੇ ਬੁੱਚੜ ਦੇ ਜ਼ੁਲਮਾਂ ਕਰਕੇ ਲੋਕ ਇਹਦੇ ਖਿਲਾਫ ਇੰਨੇ ਜ਼ਿਆਦਾ ਸੀ ਕਿ ਜਦੋਂ ਭੱਠਲ ਨੂੰ ਬਣਾਇਆ ਜਾਂ ਬਰਾੜ ਨੂੰ ਬਣਾਇਆ ਸੀ, ਅਚਰਨ ਸਿੰਘ ਬਰਾੜ ਨੂੰ ਮੁੱਖ ਮੰਤਰੀ, ਉਦੋਂ ਵੀ ਗਰੰਟੀ ਸੀ। ਬੇਅੰਤੇ ਬੁੱਚੜ ਦੇ ਟਾਈਮ ਦੇ ਉੱਤੇ ਗਿੱਦੜ ਵਾਹੇ ਵਾਲੀ ਇਲੈਕਸ਼ਨ ਆ ਗਈ, ਪਰ ਲੋਕਾਂ ਨੇ ਜਿਉਂਦੇ ਜੀ ਬੇਅੰਤ ਸਿੰਘ ਦੇ ਕਾਂਗਰਸ ਦਾ ਬੁਰਾ ਹਾਲ ਕਰਤਾ। ਮਨਪ੍ਰੀਤ ਬਾਦਲ ਉਦੋਂ ਜਿੱਤਿਆ ਸੀ, ਮਨਪ੍ਰੀਤ ਸਿੰਘ ਬਾਦਲ ਉਦੋਂ ਜਿੱਤਿਆ ਸੀ ਪਹਿਲੀ ਵਾਰ ਗਿੱਦੜ ਵਾਹੇ। ਉਵੇਂ ਹੀ ਜੇਕਰ ਚੰਗੇ ਹੋਵੋ ਤਾਂ ਜਿਵੇਂ ਤੁਹਾਨੂੰ ਲੋਕ ਬੇਅੰਤੇ ਬੁੱਚੜ ਦੇ ਰਾਜ ਵਿੱਚ ਜਿਤਾ ਸਕਦੇ ਆ, ਤੁਹਾਨੂੰ ਸੀਟਾਂ ਵੈਸੇ ਹੀ ਮਿਲ ਸਕਦੀਆਂ ਨੇ, ਪਰ ਤੁਸੀਂ ਪੰਥ ਦਾ ਪੱਖ ਲੈਣ ਦੀ ਬਜਾਏ, ਕੌਮ ਦਾ ਪੱਖ ਲੈਣ ਦੀ ਬਜਾਏ, ਕੌਮ ਦੇ ਦੁਸ਼ਮਣਾਂ ਨਾਲ ਖੜੇ ਹੋ ਕੇ ਉਹਨਾਂ ਦੀਆਂ ਵੋਟਾਂ ਨਾਲ ਜਿੱਤਣਾ, ਇਹ ਲਾਹਨਤ ਵਾਲੇ ਕੰਮ ਨੇ। ਸਤਿਕਾਰ ਹਾਸਲ ਕਰੋ, ਤਿਰਸਕਾਰ ਵਾਲਾ ਕੰਮ ਨਾ ਕਰੋ। ਬਾਦਲ ਦਲ ਨਾਲ ਸੰਬੰਧਿਤ ਹਰ ਇੱਕ ਘਰ ਦੇ ਵਿੱਚ ਜਾ ਕੇ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਚਾਹੀਦਾ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਚਾਹੀਦਾ ਕਿ ਕੌਮ ਦਾ ਪੱਖ ਜਿਹੜਾ ਹੈ ਉਹਨੂੰ ਪੰਥ ਪ੍ਰਥਮ ਹੁੰਦਾ, ਬਾਕੀ ਗੱਲਾਂ ਤਾਂ ਚੱਲਦੀਆਂ ਰਹਿੰਦੀਆਂ ਨੇ। ਆਹ ਕੰਮ ਬਹੁਤ ਮਾੜਾ ਚੱਲ ਪਿਆ ਜਿਹੜਾ ਸਿੱਖ ਬੱਚਿਆਂ ਦੇ ਉੱਤੇ, ਪੰਥਕ ਸ਼ਖਸੀਅਤਾਂ ਦੇ ਉੱਤੇ ਝੂਠੇ ਹੋਸ਼ੇ ਇਲਜ਼ਾਮ ਲਾਉਣੇ ਕਿ ਚਲੋ ਜੀ ਮੇਰੇ ਮੁੰਡੇ ਨੂੰ ਟਿਕਟ ਦੇ ਦਿਓ, ਮੇਰੇ ਤੋਂ ਜਿਹੜਾ ਕੁਛ ਕਹਾਉਣਾ ਕਹਾ ਲਓ। ਇਸ ਲੀਹ ਤੋਂ ਬਚਣ ਦੀ ਲੋੜ ਆ। ਸੋ ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ, ਫਿਰ ਮਿਲਾਂਗੇ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।